तुमरी महिमा वर्ण न सकाऊं, तू ठाकुर ऊच भगवना, कबीर गूंगा हुआ बाबरा, बहरा हुआ कान, पांवों ते पिंगल पया, मारिया सत गुरबान, पांवों ते पिंगल पया, मारिया सत गुरबान, परम सम्मान योग तन तन शब्द गुरु श्री गुरु ग्रंथ साहिब महाराज तिना दी पावन पवित्र गुरबाणी दी विचार नू आप जी रोजाना इस पावन स्थान तो सरवण करदे हो। सतगुरु जी दी पावन पवित्र हजूरी विच विराजमान होके आप जी ने जिस पावन शब्द की आपां विचार करनी है उस पावन शब्द का पाठ गुरु प्यारियां पासों सरवण किया है। आओ जिस एकाग्रता दे नाल बैठ के आप जी ने पावन बाणी का कीर्तन सरवण किया है आओ अपनियां मनोबिरतियां एकाग्र करिए। गुरुद्वारा साहब के अंदर बैठे अते घरां विच बैठे सरोते सारे जाने अपनी हाजरी लवाइए, गज के बुलाओ फतेह आखो जी वाहेगुरु जी का खालसा वाहेगुरु जी की फतेह। अज का पावन पवित्र शब्द जिसका आप जी ने हुणे पाठ सरवण किया है यह पावन शब्द शहीदां दे सरताज धन सतगुरु गुरु अर्जन साहिब महाराज तिना दी रसना तो उचारण किया होया राग आसा अंदर गुरु ग्रंथ साहिब जी दे पावन अंक 407 उपर सुभायमान है। गुरु पिता जी ने अज दे इस पावन पवित्र वाक अंदर जो सिद्धांत प्रगट किया है जे उस सिद्धांत नू समुची मानवता अपने जीवन दे विच धारण कर ले जिहड़ियां अज साडे समाज विच मुश्किलां हन जां रुकावटां हन जिन्हां समस्यावां दे विचों दी एक परिवार तो लैके समाज समाज तो लैके देश सारियां नू गुजरना पै रहा है यह सारियां समस्यावां अपने आप हल हो जाणगियां जे मालक जी दे पावन वाक नू पावन सिद्धांत नू अपने जीवन का आधार बना सकीए। सतगुरु जी ने अज दे इस पावन पवित्र शब्द विच रहाओ दे बंद विच जो विचार बख्शिश कीते हन आपां इत्थों विचार आरंभ करदे हां। सतगुरु जी ने बहुत सुंदर सिद्धांत बख्शिश किया एक सिमर मन माही रहाओ, यह शब्द का रहाओ वाला बंद है। मालक जी ने इस रहाओ दे बंद विच जो विचार बख्शिश कीते हन एक सिमर एक दे कक्के नूं औंकड़ है जिहदा अर्थ है एक परमात्मा, एक सिमर मन माही, हे मनुख हे संसार दे जीव एक नू सिमर ते नाल एक हदायत कीती है मन माही। जदों याद करन दी गल आउंदी है ते इंज लगदा है सारा संसार रब नू याद कर रहा रब दा सिमरन कर रहा, पर गुरु पिता जी ने जो इत्थे सिद्धांत प्रगट कीता वो यह है कहिंदे एक नू याद करना है मन करके याद करना है, सुरत करके याद करना है, दिमाग करके याद करना है। जे सुरत विच सच दा सिद्धांत नहीं साहब जी कहिंदे कई वारी जुबान दा पढ़िया थाए नहीं पैंदा। साहब जी पावन बाणी दा बड़ा प्यारा वाक है गुरु अमरदास पातशाह जी फरमाउंदे हन राम राम करता सब जग फिरै। हुण इत्थे मालक ने इत्थे राम दा अर्थ रमिया होया परमात्मा, सारी कायनात रमे हुए परमात्मा नूं कहिंदी फिरदी उहदा नाम लैंदी है, पर एक बड़ा प्यारा वाक है राम राम करता सब जग फिरै, राम ना पाया
جائے. ہوں جی تے کہن نال ہی پایا جانا تے پھر تے مالک جی اتنے کہہ دیں بھی جہے کہہ رہے ہیں انہوں نے پا لیا ہے. پر نال ہی مالک نے جواب دیتا کہندے رام رام کرتا سب جگ پھر ہے رام نہ پایا جائے اگم اگوچر ات وڈا. وہ اگم ہے وہ اگوچر ہے وہ ات وڈا ہے وہ مقابلے تے کوئی وڈا نہیں. وہ تک سڈے ان اندریاں دی پہنچ نہیں ہو سکتی محسوس کر سکتے ہیں. اگم اگوچر ات وڈا مالک جی کہندے اتل دنیا اندر کوئی ایسا پدارتھ نہیں جنہوں تکڑی نہ تول سکے تولیا جا سکتا ہے منیا تے ماپیا جا سکتا ہے پر رب جی نو تولیا نہیں جا سکتا. کہنے لگے اگم اگوچر ات وڈا اتل نہ تولیا جائے تے مہاراج پھر ملنا کیویں؟ کہندے گر کے شبد من بیدیا. گرو دا شبد جے من وچ وج جائے پاو من وچ وس جائے سرت وچ ٹک جائے ان بد وسیا من پائے. گل من وچ وسن دی ہے. گرو ارجن صاحب سچے پاتشاہ دا ایک بڑا پیارا واق ہے آپ اس واق نو بھی سانجھا کرتے ہیں. مالک جی کہندے نے ٹھاکر گائیے آتم رنگ. ٹھاکر دے ککے نو اونکڑ ہے جہدا ارتھ ہے وہ رمیا ہوا پرمیشر رمیا ہوا پرماتما انہوں گا تے آتما دے رنگ نال گا. پاگاں والے کئی وری کسے نال اسی پیار کرتے ہیں زبان کر کے اندروں نہیں. جنہوں مالک نے پاون بانی چ لکھیا ہے کر من میرے سات بیوہار. وہ سات بیوہار دا ارتھ یہ ہے بھی جنہوں میں زبان تو چنگا کہہ رہا منوں بھی کہہ رہا ہوا. جنہوں میں زبان تو چنگا سمجھدا انہوں میں منوں بھی چنگا سمجھدا ہوا. جنہوں میں شریر کر کے جہدے اگے شریر کر کے چکدا ہاں وہ بھی اگے میرا من میری صورت بھی چکتی ہوے. مالک جی کہندے نے گا تا ساری کائنات رہی ہے پر اندروں نہیں گایا جا رہا. صاحب نے واق اچارن کیتا ہے ٹھاکر گائیے آتم رنگ. کہندے ٹھاکر نو گائیے آتما دے رنگ نال اندروں گائیے. رنگ دا ارتھ ہے پریم آتم دا ارتھ ہے اندر صورت دماغ. کہن لگے جدو مالک نو گائیے اندروں گائیے ٹھاکر گائیے آتم رنگ. جے اس ٹھاکر نو گاؤن دا طریقہ یہ بن جائے کہ اندروں گایا جائے. کئی وری ایسا بھی ہوندا ہے کئی وری واپریا ہوئے گا ساڈے نال کہ اسی گربانی کنٹھ ہے تے نتنم کر رہے ہیں زبان ساڈی پاٹھ کر رہی ہے سودر دا. جنہوں سودر دی پوڑی ختم ہوندی ہے پر سودر رہے ہیں تاں مندا سنتوک پڑی جا رہے ہیں. وہ ارتھ یہ ہے سرت وچ نہیں تے جڑا کام کیتے ہیں سرت وچ نہ ہوئے سوچ وچ نہ ہوئے وہ لابھ وہ پراپتی کوئی زیادہ نہیں ہوندی. ہن مالک جی کہندے نے دعویٰ ساری کائنات کر رہی اسی رب نوں گا رہے ہیں. اتوں تک ایون کہ جڑے اسی سکھ گرو دی پاون بانی پڑھن والے جا اسی گرو نوں منن والے بھی اسی کہنے ہاں کہ اسی رب ایک نوں مندے ہاں ایک اکال پرکھ نوں مندے ہاں. جدن بھاگاں والے ایک نال سانجھ پی گئی گرو گرنتھ صاحب مہاراج جی اندر جنہ بھاگاں والوں نے آپ گربانی دے درشن کیتے نے آپ کئی وار پاٹھ کیتا انہوں نے پتا ہوئے گا کہ گرو گرنتھ صاحب مہاراج جی دے اندر جدو بھی کوئی بانی رمب ہوندی ہے کوئی وار رمب ہوندی ہے کوئی راگ آرمب ہوندا ہے سب تو ملا مالک جی منگلا چرن اچارن کرتے ہیں. سب تو پہلا ایک اوہنکار کی گل کرتے ہیں. بھاو کی ہے کہ جڑا وہ سدھانت پرگٹ کیتا جا رہا ہے. مالک جی کہندے ہیں جے میں کسے بانی وچ گل کرن جا رہا ہاں تاں ایک دی گل کرن جا رہا ہاں ایک دے سدھانت نو پرگٹ کرن جا رہا ہاں. تے 567 وار ایک اوہنکار کی ورتوں گرو گرنتھ صاحب وچ کیتی ہے. 567 وار ایک اوہنکار گرو صاحب جی نے گرو گرنتھ صاحب جی دے وچ اچارن کیتا ہے ورتے ہے. کس واسطے؟ 100 وار لکھ لیندے 200 وار 300 وار انی وار لکھن دا پاو کے ساڈی صورت وچ بہ جائے ساڈا مالک ایک ہے ساڈا خسم ایک ہے. ساڈے مالک ایک دو تین نہیں ایک مالک ہے. اس واسطے مالک جی نے 567 وار ایک اوہنکار دی ورتوں کر کے تے تھان تھان تے بانی وچ یہ بھی کہتا تیرا مالک ایک ہے تیرا سدھانت ایک ہے تو اس تو بنا دوجے نوں نہیں مننا. ہن آپا بابا کبیر جی دے پاون شبد دا آسرا لینے ہاں جنہاں نے یہ گل اپنے شبداں وچ ویاکھیا دے روپ وچ بیان کیتی ہے کہ بھگت کبیر جی کہندے ہیں نا جدوں میں اپنے جیون چ ایک رب نوں منیا سنسار دے لوکاں نوں بڑا دکھ لگا سنسار دے لوکاں نے بڑی ناراضگی پرگٹ کیتی. بابا کبیر جی کہندے جب ہم ایک کو ایک کر جانے ہاں
तब लोग काहे दुख मनिया। कहते कि कमाल की गल है, जिस एक रब की गल की जा रही है कि एक रब नू मनो, एक अकाल पुरख नू मनो। कहते कि जो मैं एक रब नू मनिया, एक रब नू अपनी जिंदगी का आसरा स्वीकार कर लिया, तो संसार के लोगों नू खुशी होने की बजाय दुख होया, बड़ी दिक्कत महसूस की। हुण उस दुख का कारण भी भगत कबीर जी ने बयान किया कि दुख होने का कारण की है, संसार के लोगों की नाराजगी क्यों है कि जे मैं एक नू मनिया तो संसार के लोग खुश होने की बजाय उन्हां दे मन विच मेरे प्रति रोस प्रगट होया कि तू एक नू क्यों मने। हुण बाबा कबीर जी कहते हैं, जब हम एक को एक कर जाने तब लोग काहे दुख मनिया। कहते मैनू समझ नहीं आती कि जे मैं एक रब नू मन रहा इहदे विच संसार के लोगों नू की दुख है, उन्होंने तो खुशी होनी चाहिए है। यह केवल बाबा कबीर जी के वक्त की गल नहीं, अज भी भागा वाले हो अपने चुगरदे च ध्यान मारो, जे तुसी किसे व्यक्ति का साथ करके उन्हां दे नाल कर्मकांड करो तो खुश ने। जदों तुसी कर्मकांड त्यागदे हो, मिसाल के तौर पर कोई मनुख नशा करता है, वह सोचता है उसके मन की ख्वाहिश है होर भी लोग मेरे नाल बैठ के नशा करन ताकि मेरी यह महफल वड्डी होवे। जिदन उन्हां दी महफल विच्चों उन्हां दे कट विच्चों कोई एक व्यक्ति नशा त्यागदा है ना, उन्हां नूं बड़ी दिक्कत आउंदी है, बड़ी तकलीफ हुंदी है। क्यों? क्योंकि वह जे 10-20 जाने कट्ठे बैठ के, 2-4 जाने बैठ के नशे की वरतों करते हैं, सेवन करते हैं, उन्हां चों एक सुधरदा है तो उन्होंने खुशी होने की बजाय उन्होंने दुख हुंदा है कि साडा एक मैंबर घट गया, कभी असी पिउंदे सी, कभी यह पिउंदा सी। इत्थों तक ईवन के कोई विकार भोगदा होवे किसी नूं नाल लैके, कोई विचार करता होवे उह सुधर जाए, खुशी होने की बजाय मनुख नूं दुख हुंदा है, तकलीफ हुंदी है क्यों सुधर गया। बाबा कबीर जी कहिंदे गल केवल एक रब मनण दी नहीं, तुसीं कभी वेखणा जे कोई किसी मड़ी मसान नूं मन रिहा है, कोई किसी देहधारी नूं मन रिहा है, कोई पखंड कर रहा है, जे उहनूं गुरमत की समझ आ गई वह पखंड त्यागदा है। जिहड़े उहदे नाल दे साथी ने उन्हां नूं खुशी नहीं, उन्हां नूं तकलीफ ते दिक्कत हुंदी है, सुधर क्यों गया, एक रब नूं क्यों मनण लग पिया। ते बाबा कबीर जी कहिंदे ने, जब हम एक को एक कर जाने तब लोग काहे दुख मनिया। कह लगे मैं अपने आप विच यह समझ के बैठा जिन्हों लोग इज्जत समझते हैं, कई बार मनुख अंदर यह भरम बैठ जाता है। बाबा कबीर जी कहते हैं कि संसार अंदर एक भरम बैठा होया है कि जे संसार की खुशी प्राप्त ना की तो संसार विच रहांगे किवें। कह लगे जे तो संसार की खुशी की गल है तो कई बार मनुख समाज की खुशी वास्ते वह काम कर जाता है जेड़े काम गुरमत गुरु के सिद्धांत तो बिल्कुल वखरे होंदे हैं। कभी वेखना साढ़े संसार ते काम ज्यादा वह होंगे ने जिहड़े गुरु नूं प्रवान नहीं, वो किस वास्ते किए जाते हैं, दुनिया नूं समाज नूं लुकाई नूं खुश करने वास्ते। पर भागा वाले हो फिर भी लुकाई खुश नहीं होंगी, फिर भी संसार खुश नहीं होंगे। तो बाबा कबीर जी कहते ने कह लगे मैं जे एक नूं मने तो संसार के लोगों नूं खुशी होने की बजाए इन्होंने अपने मन में नाराजगी प्रकट की है। अज भी हो रहा है जे कोई मनुख किसी व्यक्ति नूं नाल लैके किसी देहधारी को जा रहा है, किसी मड़ी मसान ते जा रहा है, वह हौली हौली गुरमत नूं समझ के जे वह पखंड छड़दा है तो नाल दियां नूं खुशी नहीं हुंदी कि असी भी इहदे नाल लग के गुरमत सिखीए, उन्हां नूं दिक्कत हुंदी है क्योंकि वह रुजगार बंद हुंदा है, धंधा बंद हुंदा है। बाबे कबीर जी का बड़ा प्यारा वाक है, बाबा कबीर जी कहिंदे ने, कबीर जिहे मार्ग पंडित गए पाछै परिवहीर। कह के जे मार्ग से पंडित गए, पंडित अर्थ हुंदा है धार्मिक पुजारी, धर्म की गल करने वाला जिहड़ा अपना रोटी चलाना चाहुंदा होवे, अपना घर पालना चाहुंदा होवे, उहनूं सिधांत नाल कोई मतलब नहीं, उहनूं सिखी असूलां नाल कोई मतलब नहीं, उहनूं को रब्बी प्यार नाल मतलब नहीं, उहने तां उह सौदा वेचना है जिहदे नाल उहदा घर मायक पदार्थां नाल भर सके। कह लगे फिर संसार से वह वहम भरम पखंड कर्मकांड फैलाएगा जिहदे नाल उहदे घर दे विच रोटी पक सके, माया दे अंबार लग सकन। ते बाबा कबीर जी कहिंदे ने, जे मार्ग पंडित गए पाछे परिवहीर। कमाल की गल यह सी कि जिहड़े मार्ग ते पंडित गए, भाव जिहड़े मार्ग ते पंडितां ने लोगों नूं लाया कि तुसीं तीर्थां ते शनान कर लो, इदां दे कर्म कर लो, तुहानूं जीवन च
गुण धारण करने की लोड़ नहीं। यह काम लोगों को सौखा लगा, समाज को यह काम बड़ा सौखा लगा, अज भी इदा होगा। जिहड़ा काम मनुखता को सौखा लगे ना, उसके वास्ते मनुखता पैसा भी खर्चन को तैयार है, उसके वास्ते अपना धन पदार्थ जमीन जायदाद भी देने तैयार है। सौखा तरीका अपना चाहता है मनुख। पर जिहड़ा रब नूं याद करना, रब के गुण धारण करने, यह काम औखा लगता है। इस करके इस रस्ते ते तुरना थोड़ा जा कठिन है। अज तुसीं वेखो जे ते भीड़ की गल होएगी, इकट्ठ की गल होएगी, तो जिहड़े पंडित लोग पाव वहमा भरमा च, इत्थे पंडित दा अर्थ किसी श्रेणी नाल संबंधित नहीं है। पंडित दा अर्थ है कोई प्रचारक हो सकता है, कोई कौम का रागी हो सकता है, कोई भी व्यक्ति हो सकता है जिहड़ा वहम च पा के कर्म कांड फैला के अपनी रोटी रोटी चलाना चाहता है, अपना घर चलाना चाहता है। तो बाबा कबीर जी कहते हैं वह रस्ता जो लोगों को दसदा है, समाज को दसदा है, तो समाज को सौखा बड़ा लगता है। उसके वास्ते फिर वह धन पदार्थ जमीन जायदाद भी देने को तैयार हो जाते हैं। जदों गल आती है रब्बी गुणा की कि अपनी मत त्यागनी पैनी, हुण रस्ता बड़ा सौखा है कि अपनी मत त्यागो ना, जो तुसीं कर रहे हो करी जाओ, सिर्फ थोड़ा जिहा दान पुन करो, तो जिहड़ा साडा कीता होया धर्म का कर्म है यह सारा तुहाडे लेखे लग जाएगा। इस वास्ते मनुख ने सोचिया रस्ता बड़ा सौखा है। तो बाबा कबीर जी कहते कि जदों यह गल लोगों नूं समझ लगी तो संसार के लोग वहमा भरमां दे विच ग्रस्त होए, पंडित लोगों के पाप पुजारी श्रेणी के पिछे तुर पे। बाबा कबीर जी कहते जे मारित पंडित गए पाछे परी वहीर, एक हुण आ गल बड़ी कमाल दी है, एक अव घट घाटी राम की। एक रस्ता वो है जिहड़ा अव घट है, अव घट दा अर्थ है औखा। हुण है औखा क्यों? क्योंकि अपनी मत त्यागनी बड़ी औखी है। कोई मनुख चाहता है कि मैं नशा त्यागा, तो फिर भी नशा त्याग के सिख बना, कहिंदा नशा भी करा फिर भी सिख हां, मैं दुनिया नूं लुटा फिर भी सिख हां, मैं किसी की जमीन ते कब्जा करा फिर भी सिख बनिया रवां, किसी नाल धोखा करा फिर भी सिख बनिया रवां। हुण जदों एक अवकट घाटी राम की, वह औखा रस्ता यह है कि तैनूं सब कुछ त्यागना पैना। किहड़ा त्यागना पैना है? बुराइयां त्यागनियां पैनियां ने। तैनूं घर त्यागण की लोड़ नहीं, बच्चे पत्नी मां बाप परिवार जमीन जायदाद यह त्यागण की लोड़ नहीं। केवल गुरुदेव ने अपनियां बुराइयां त्यागण की गल कही, यह औखियां लगदियां मनुख नूं कि बुराइयां कौन त्यागे। जे मैं संसार ते विचार ताहीं ते तुसीं वेखोगे कि मनुख धर्म का कई बार ऐसा होंदा है, अज भी समाज में है, मनुख धर्मी दिसना चाहता है, धर्मी बनना नहीं चाहता। मनुख धर्मी दिसना चाहता है कि जो लोग मैनूं वेखण ते वेख के आशा सकार उठण भी कोई धर्मी इंसान आ रहे हैं, पर सुरत करके मनुख धर्मी बनना नहीं चाहता। पागां वाले गुरु ग्रंथ साहब नाल संबंध साडा सुरत दा है। जे सुरत सिख नहीं बनी, साहब जी कहते शरीर का सिख बनिया किस थाएं रह जाएगा, क्योंकि जो सुरत सिख बन जाएगी ना, फिर मनुख कर्म कांड नहीं करेगा, वहमां भरमां पखंडा विच नहीं पएगा। अज जो साडे समाज में उलामा दिता जाता है कि फलाना सिख फलानी जगह पर जाके सिर झुकाउंदा है, फलाना सिख फलाने के अगे सिर नवाउंदा है, फलाना सिख वह कर्म कांड करता है। उदाहरण यह होया उन्होंने किहड़ी चीज वेखी है, कभी किसी क्लीन शेव व्यक्ति जिन्हें सिर के केस कतल कराए हुए ने उन्हूं वेख के कोई नहीं कहेगा कि सिख उत्थे नमस्कार कर रहे हैं। हमेशा किसनूं वेख्या जांदा है? जिहदे सिर ते दस्तार है, जिन्हें सिखी दे वो ककार धारण कीते हुए ने, जदों वह कर्म कांड करता है तो संसार के व्यक्ति कहिंदे ने मैं सिख नूं यह कर्म करदिआं वेख्या, सिख जांदे ने। इहदा अर्थ होया उन्होंने सिख किहनूं समझिआ? शरीर नूं। भागां वाले गुरसिखो जदों सुरत सिख बन गई, सुरत कभी भी अपने मालक नूं छड़ के दूजी जगह ते सिर चुकाउण लई मनुख नूं मजबूर नहीं करेगी। सुरत विच जदों एक बह गया, सुरत विच एक ने बैठा सा की वार दा कीर्तन लगभग इतिहास गुरुद्वारियां विच रोजाना कीता जांदा है। बहुत ऐसे चैनल ने जिन्हां दे जरिए असीं घरां च बैठ के भी आसा की वार दा कीर्तन श्रवण करदे हां। आम इतिहास गुरुद्वारे जां गैर इतिहास गुरुद्वारियां विच लगभग आसा की वार दा कीर्तन हुंदा है, किते 24 दियां 24 पौड़ियां गाई जांदियां ने, थोड़ा जिहा छोटा गुरुद्वारा होएगा तो 12 गाइयां जांदियां होणगियां, किते 4 गाइयां जांदियां होणगियां। आसा की वार दा एक बहुत प्यारा श्लोक है जो अज दे विशे नाल संबंधित है। गुरु नानक साहिब सच्चे पातशाह जी ने एक दी गल करदे होया कि जे रब एक है तो उस एक दी विचार साडे हिरदे च वसदी क्यों नहीं। जदों एक रब नूं असीं गल करदे हां कि रब एक है, यह गुण मैं अपने जीवन च किवें धारण करना, जे रब जी एक ने तो मैं भी एक होना,
ਹੁਣ ਜਦੋਂ ਅਸੀਂ ਇੱਕ ਹੋ ਜਾਵਾਂਗੇ, ਜਿਹੜਾ ਵਿਅਕਤੀ ਇਹ ਗੁਣ ਧਾਰਨ ਕਰ ਲਵੇਗਾ ਕਿ ਰੱਬ ਇੱਕ ਹੈ ਮੈਂ ਵੀ ਇੱਕ ਹੋਣਾ, ਜੇ ਤੇ ਉਹ ਦੁਕਾਨਦਾਰ ਹੈ ਕਿ ਉਹ ਗਾਹਕ ਨਾਲ ਠੱਗੀ ਮਾਰੇਗਾ, ਕਿਉਂਕਿ ਗਲਤ ਇੱਕ ਦੀ ਹੋ ਗਈ, ਉਹਨੂੰ ਆਪਣੇ 'ਚ ਵੀ ਇੱਕ ਦਿਸ ਰਿਹਾ ਤੇ ਗਾਹਕ 'ਚ ਵੀ ਇੱਕ ਦਿਸ ਰਿਹਾ, ਉਹ ਤੇ ਉਹਨਾਂ ਕੀ ਉਹਦੇ ਤੋਂ ਮੁਨਾਫਾ ਕਮਾਏਗਾ, ਜਿੰਨਾ ਕੁ ਉਹਦਾ ਯੋਗ ਹੈ ਉਹ ਇਹ ਵੇਖ ਲਵੇਗਾ ਇਹਦੇ ਵਿੱਚ ਵੀ ਰੱਬ ਹੈ, ਮੇਰੇ ਵਿੱਚ ਵੀ ਰੱਬ ਹੈ, ਇਹ ਜਿਹੜਾ ਇਹਨੇ ਮੇਰੇ ਕੋਲ ਸਮਾਨ ਲੈ ਕੇ ਜਾਣਾ ਇਹਦਿਆਂ ਬੱਚਿਆਂ ਨੇ ਨਹੀਂ ਵਰਤਣਾ, ਜਿਹੋ ਜਿਹੇ ਮੇਰੇ ਬੱਚੇ ਨੇ ਉਹੋ ਜਿਹੇ ਬੱਚੇ ਇਹਦੇ ਨੇ, ਇੱਕ ਵਾਲਾ ਗੁਣ ਮੈਂ ਧਾਰਨ ਕਰਨਾ ਹੈ। ਜਦੋਂ ਇੱਕ ਵਾਲਾ ਗੁਣ ਮਨੁੱਖ ਧਾਰਨ ਕਰੇਗਾ ਕਿਸੇ ਦਾ ਹੱਕ ਨਹੀਂ ਖਾਏਗਾ, ਵਿਵਿਚਾਰ ਮੁੱਕ ਜਾਣਗੇ, ਕੋਈ ਸੰਸਾਰ ਦਾ ਵਿਅਕਤੀ ਰਿਸ਼ਵਤ ਲੈ ਕੇ ਸਰਕਾਰੀ ਜਾਂ ਗੈਰ ਸਰਕਾਰੀ ਅਦਾਰਿਆਂ ਵਿੱਚੋਂ ਕੰਮ ਨਹੀਂ ਕਰੇਗਾ, ਉਹਨੂੰ ਸਮਝ ਆ ਜਾਏਗੀ ਇਹ ਗੁਣ ਆਪਣਾ ਆਪਣੇ ਜੀਵਨ 'ਚ ਅਪਣਾ ਲਵੇਗਾ। ਹੁਣ ਇੱਕ ਓਂਕਾਰ ਦਾ ਪਾਠ ਤਾਂ ਬਹੁਤ ਹੋ ਰਿਹਾ ਹੈ, ਉਹਦਾ ਰਟਨ ਤੇ ਬਹੁਤ ਹੋ ਰਿਹਾ ਹੈ, ਪਰ ਉਹ ਗੁਣ ਆਪਣੇ ਜੀਵਨ 'ਚ ਧਾਰਨ ਨਹੀਂ ਕੀਤਾ ਜਾ ਰਿਹਾ। ਹੁਣ ਆਸਾ ਕੀ ਵਾਰ ਅੰਦਰ ਗੁਰੂ ਨਾਨਕ ਸਾਹਿਬ ਜੀ ਦਾ ਬਹੁਤ ਪਿਆਰਾ ਸ਼ਲੋਕ ਹੈ, ਮਾਲਕ ਜੀ ਕਹਿੰਦੇ ਨੇ ਸੱਚ ਕਾਲ ਕੂੜ ਵਰਤਿਆ ਕਲ ਕਾਲਖ ਬੇਤਾਲ। ਸੱਚ ਕਾਲ, ਮਾਲਕ ਜੀ ਕਹਿੰਦੇ ਹਨ ਮਨੁੱਖੀ ਹਿਰਦਿਆਂ ਵਿੱਚੋਂ ਸੱਚ ਦਾ ਕਾਲ ਪੈ ਗਿਆ। ਪਾਗਾਂ ਵਾਲੇ ਉਹ ਕਿਸੇ ਰਾਜ ਵਿੱਚ ਕਿਸੇ ਰਾਜੇ ਦੇ ਇਲਾਕੇ ਵਿੱਚ, ਪੁਰਾਣੇ ਸਮੇਂ ਜਦੋਂ ਕਬੀਲਿਆਂ ਦਾ ਯੁੱਗ ਹੋਇਆ ਕਰਦਾ ਸੀ, ਰਾਜਿਆਂ ਦਾ ਯੁੱਗ ਹੋਇਆ ਕਰਦਾ ਸੀ, ਕਿਸੇ ਰਾਜ ਵਿੱਚ ਕਾਲ ਪੈ ਜਾਣਾ ਰੋਟੀ ਦਾ ਕੱਪੜੇ ਦਾ, ਤੇ ਦੂਜੇ ਰਾਜੇ ਦੇ ਕੋਲੋਂ ਮਦਦ ਲੈਣੀ, ਦੂਜੇ ਰਾਜੇ ਨੇ ਮਦਦ ਕਰਨੀ ਕਿ ਜੇ ਦੂਜੇ ਰਾਜੇ ਦੇ ਕੋਲੋਂ ਕੱਪੜਾ ਅਨਾਜ ਕੋਈ ਪਦਾਰਥ ਮੁੱਕਾ ਹੈ ਤੇ ਅਸੀਂ ਉਹਦੀ ਮਦਦ ਕਰ ਦਈਏ, ਕਿਉਂਕਿ ਉਹਨੂੰ ਕਾਲ ਪਿਆ ਕਰਦਾ ਹੈ ਤੇ ਦੂਜੇ ਲੋਕ ਦੂਜਿਆਂ ਦੀ ਮਦਦ ਕਰਿਆ ਕਰਦੇ ਨੇ, ਇੱਕ ਰਾਜਾ ਦੂਜੇ ਰਾਜੇ ਦੀ ਮਦਦ ਕਰਦਾ ਹੈ। ਮਾਲਕ ਜੀ ਕਹਿੰਦੇ ਨੇ ਜੇ ਜੀਵਨ 'ਚ ਪੈ ਜੇ ਸੱਚ ਦਾ ਕਾਲ ਤੇ ਮਦਦ ਉਹ ਕਰੇਗਾ ਜਿਹਦੇ ਕੋਲ ਖੁਦ ਸੱਚ ਹੋਏਗਾ। ਹੁਣ ਜੇ ਤੇ ਅਨਾਜ ਦਾ ਕਾਲ ਪਿਆ ਹੈ ਤੇ ਅਨਾਜ ਉਹ ਦੇਵੇਗਾ ਜਿਹਦੇ ਕੋਲ ਪਹਿਲਾਂ ਹੈਗਾ, ਜੇ ਕੱਪੜੇ ਦਾ ਕਾਲ ਪਿਆ ਤੇ ਕੱਪੜੇ ਦੀ ਮਦਦ ਉਹ ਕਰੇਗਾ ਜਿਹਦੇ ਕੋਲ ਪਹਿਲਾਂ ਕੱਪੜਾ ਹੈਗਾ, ਜਿਹਦੇ ਕੋਲ ਆਪਣੇ ਕੋਲ ਕੁਝ ਨਹੀਂ ਉਹ ਮਦਦ ਕਿਵੇਂ ਕਰ ਸਕਦਾ। ਮਨੁੱਖੀ ਹਿਰਦਿਆਂ ਵਿੱਚੋਂ ਜੇ ਸੱਚ ਦਾ ਕਾਲ ਪੈ ਗਿਆ ਹੈ ਤੇ ਉਹ ਮਦਦ ਉਹ ਇਨਸਾਨ ਕਰ ਸਕਦਾ ਜਿਹਦੇ ਹਿਰਦੇ ਵਿੱਚ ਪਹਿਲਾਂ ਸੱਚ ਹੈ। ਹੁਣ ਮਾਲਕ ਜੀ ਕਹਿੰਦੇ ਨੇ ਸੱਚ ਕਾਲ, ਸੱਚ ਦਾ ਕਾਲ ਪੈ ਗਿਆ ਤੇ ਕੀ ਹੋ ਗਿਆ, ਕੂੜ ਵਰਤਿਆ ਝੂਠ ਦਾ ਵਰਤਾਰਾ ਹੋ ਗਿਆ। ਕਹਿਣ ਲੱਗੇ ਸੱਚ ਕਾਲ ਕੂੜ ਵਰਤਿਆ ਤੇ ਇਹਦਾ ਨਤੀਜਾ ਕੀ ਹੋਇਆ, ਇਹਦਾ ਨੁਕਸਾਨ ਕੀ ਹੋਇਆ ਕਿ ਜੇ ਹਿਰਦਿਆਂ ਚੋਂ ਸੱਚ ਦਾ ਕਾਲ ਪੈ ਗਿਆ ਤੇ ਕੂੜ ਵਰਤ ਗਿਆ, ਇਹਦਾ ਨਤੀਜਾ ਕੀ ਹੋਇਆ, ਇਹਦਾ ਫਲ ਕੀ ਮਿਲਿਆ ਮਨੁੱਖਤਾ ਨੂੰ। ਕਹਿਣ ਲੱਗੇ ਸੱਚ ਕਾਲ ਕੂੜ ਵਰਤਿਆ ਕਲ ਕਾਲਖ ਬੇਤਾਲ। ਕਲ, ਕਲ ਦੇ ਲੱਲੇ ਨੂੰ ਸਿਹਾਰੀ ਹੈ, ਜਿਹਦਾ ਅਰਥ ਕਲੇਸ਼ਾਂ ਵਿੱਚ ਜ਼ਿੰਦਗੀ ਉਚਾਰਨ ਕਰਕੇ, ਕਲੇਸ਼ਾਂ ਵਿੱਚ ਜ਼ਿੰਦਗੀ ਬਤੀਤ ਕਰਨ ਕਰਕੇ। ਕਲ ਕਾਲਖ, ਕਾਲਖ ਦਾ ਅਰਥ ਕੀ ਹੈ, ਵਕਾਰਾਂ ਦੀ ਕਾਲਖ, ਵਕਾਰ ਭੋਗਦਿਆਂ ਹੋਇਆਂ ਮਨ ਇੰਨਾ ਕਾਲਾ ਹੋ ਗਿਆ, ਜਿਹਨੂੰ ਮਾਲਕ ਦੀ ਪਾਵਨ ਬਾਣੀ ਨੇ ਕਿਹਾ ਇਸ ਮਨ ਕੋ ਜਨਮ ਜਨਮ ਕੀ ਮਨ ਲਾਗੀ ਕਾਲਾ ਹੋਵਾ ਸਿਆ। ਇਸ ਮਨ ਨੂੰ ਕਾਹਦੀ ਕਾਲਖ ਲੱਗੀ ਸੀ, ਕਦੀ ਪਰਾਇਆ ਰੂਪ ਤੱਕਣ ਦੀ ਕਾਲਖ ਲੱਗੀ ਹੈ, ਕਦੀ ਕ੍ਰੋਧ ਦੇ ਨਾਲ ਵਿਵਿਚਾਰ ਕਰਨ ਦੀ ਕਾਲਖ ਲੱਗੀ ਹੈ, ਕਦੀ ਕਿਸੇ ਦਾ ਮਾਲ ਹੜੱਪ ਕੇ ਲੋਭ ਦੀ ਕਾਲਖ ਲੱਗੀ ਹੈ, ਕਦੀ ਕਿਸੇ ਦਾ ਘਰ ਲੁੱਟ ਕੇ ਮੋਹ ਵਸ ਹੋ ਕੇ ਆਪਣੇ ਬੱਚਿਆਂ ਨੂੰ ਪਾਲਣ ਦੀ ਕਾਲਖ ਲੱਗੀ ਹੈ। ਕਹਿਣਗੇ ਕਾਲਖ ਲੱਗਣ ਨਾਲ ਇਹ ਇਨਸਾਨ ਇਨਸਾਨ ਨਹੀਂ ਰਿਹਾ, ਕਹਿਣਗੇ ਬੇਤਾਲ ਹੋ ਗਿਆ। ਸੱਚ ਕਾਲ ਕੂੜ ਵਰਤਿਆ ਕਲ ਕਾਲਖ ਬੇਤਾਲ। ਹੁਣ ਬੇਤਾਲ ਦਾ ਅਰਥ ਕੀ ਹੈ, ਜਦੋਂ ਗੁਰੂ ਪਿਆਰੇ ਗੁਰਬਾਣੀ ਦਾ ਕੀਰਤਨ ਕਰਦੇ ਨੇ ਤੇ ਜਿਹੜੇ ਸੰਗੀਤ ਦੀ ਨੌਲੇਜ ਰੱਖਦੇ ਨੇ, ਖੁਦ ਗੁਰਬਾਣੀ ਦਾ ਕੀਰਤਨ ਕਰਦੇ ਨੇ ਜਾਂ ਸੁਣਦੇ ਨੇ, ਜਿਹਨਾਂ ਨੂੰ ਗਿਆਨ ਹੈ ਉਹਨਾਂ ਨੂੰ ਪਤਾ ਹੋਏਗਾ, ਜਦੋਂ ਰਾਗੀ ਸਿੰਘ ਕੀਰਤਨ ਕਰਦੇ ਨੇ ਤੇ ਜੇ ਤਪਲੇ ਵਾਲਾ ਬੇਤਾਲ ਹੋ ਜਾਏ, ਤਾਲ ਤੋਂ ਖੁੰਝ ਜਾਏ, ਤਾਂ ਗੁਰੂ ਕੇ ਪਿਆਰੇ ਰਾਗੀ ਸਿੰਘ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਹੁਣ ਤਾਲ ਤੋਂ ਪਾਸੇ ਚਲਾ ਗਿਆ ਹੈ, ਤੇ ਤੁਹਾਨੂੰ ਪਤਾ ਹੋਏਗਾ ਇੱਕ ਦੋ ਸ਼ਬਦ ਪੜਨ ਤੋਂ ਬਾਅਦ ਜਿਹੜਾ ਤਪਲਾ ਹੈ ਉਹਨੂੰ ਸੈੱਟ ਕਿਉਂ ਕੀਤਾ ਜਾਂਦਾ ਹੈ, ਉਹਨੂੰ ਠੋਕਿਆ ਕਿਉਂ ਜਾਂਦਾ ਹੈ, ਕਿਉਂਕਿ ਤਾਲ ਕਰਨ ਵਾਸਤੇ ਜੋ ਸ਼ਬਦ ਗਾਇਆ ਜਾ ਰਿਹਾ ਉਹਦੇ ਨਾਲ ਤਾਲ ਦੇ ਨਾਲ ਤਾਲ ਮਿਲ ਸਕੇ, ਤਾਂ ਕਿ ਸਰੋਤੇ ਤੱਕ ਸਹੀ ਮੈਸੇਜ ਪਹੁੰਚ ਸਕੇ। ਇਹ ਸਿਰਫ ਉਹਨੂੰ ਸਮਝ ਆ ਸਕਦੀ ਹੈ ਜਿਹਨੂੰ ਸੰਗੀਤ ਦੀ ਨੌਲੇਜ ਹੈ, ਜਿਹਨੂੰ ਸੰਗੀਤ ਦਾ ਗਿਆਨ ਹੈ। ਹੁਣ ਬੇਤਾਲ ਦਾ ਅਰਥ ਕੀ ਹੈ, ਜਿਹੜਾ ਮਨੁੱਖ ਜ਼ਿੰਦਗੀ ਜੂਣ ਦਾ ਤਾਲ ਗਵਾ ਬੈਠੇ, ਜਿਸ ਮਨੁੱਖ ਨੂੰ ਜ਼ਿੰਦਗੀ ਜੂਣ ਦੀ ਜਾਂਚ ਨਾ ਹੋਵੇ ਉਹਨੂੰ ਕੀ ਕਿਹਾ ਜਾਂਦਾ ਹੈ, ਬੇਤਾਲ, ਭਾਵ ਤਾਲ ਤੋਂ ਖੁੰਝ ਗਿਆ, ਬੇਤਾਲਾ ਹੋ ਗਿਆ, ਉਹਨੂੰ ਭੂਤ ਕਹਿ ਲਓ, ਉਹਨੂੰ ਜਿੰਨ ਕਹਿ ਲਓ,
ਉਹਨੂੰ ਜਿਹੜੇ ਮਰਜ਼ੀ ਨਾਂ ਨਾਲ ਯਾਦ ਕਰ ਲਓ। ਇੱਥੋਂ ਗੱਲ ਸਪਸ਼ਟ ਹੋ ਗਈ ਕਿ ਮਾਲਕ ਜੀ ਇਸ ਮਨੁੱਖੀ ਜੀਵਨ ਦੇ ਵਿੱਚ ਜਿਉਂਦਿਆਂ ਹੋਇਆਂ ਕਹਿ ਰਹੇ ਨੇ ਭਲਿਆ, ਜੇ ਤੇਰੇ ਕੋਲ ਗੁਰੂ ਦੀ ਮਤ ਨਹੀਂ, ਇੱਕ ਰੱਬ ਦੀ ਵਿਚਾਰ ਨਹੀਂ, ਇੱਕ ਰੱਬ ਦਾ ਸਿਧਾਂਤ ਨਹੀਂ, ਤੇ ਜ਼ਿੰਦਗੀ ਜਿਉਂਦਿਆਂ ਹੋਇਆਂ ਹੀ ਤੂੰ ਬੇਤਾਲਾ ਹੈ, ਭਾਵ ਤੂੰ ਤਾਲ ਤੋਂ ਖੁੰਝਣ ਕਰਕੇ ਜਿੰਨਾਂ ਵਾਲੀ ਭੂਤਨਿਆਂ ਵਾਲੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਹੁਣ ਮਾਲਕ ਜੀ ਕਹਿੰਦੇ ਨੇ ਸੱਚ ਕਾਲ ਕੂੜ ਵਰਤਿਆ ਕੱਲ ਕਾਲਖ ਬੇਤਾਲ, ਤੇ ਸ਼ਬਦ ਜੀ ਕਹਿੰਦੇ ਬੀਓ, ਬੀਓ ਦਾ ਅਰਥ ਹੈ ਬੀਜ, ਅੱਗੇ ਲਫ਼ਜ਼ ਆਉਂਦਾ ਹੈ ਬੀਜ, ਬੀਓ ਬੀਜ, ਬੀਜ ਦੇ ਜਿੱਜੇ ਨੂੰ ਸਿਹਾਰੀ ਹੈ, ਜਿਹਦਾ ਅਰਥ ਹੈ ਬੀਜ, ਬੀਜ ਕੇ ਕਿਹੜਾ ਬੀਜ, ਰੱਬ ਦਾ ਬੀਜ। ਭਗਤ ਕਬੀਰ ਜੀ ਨੇ ਆਪਣੇ ਪਾਵਨ ਸਲੋਕਾਂ ਵਿੱਚ ਐਸੇ ਬੀਜ ਦੀ ਗੱਲ ਕੀਤੀ ਹੈ, ਦੁਨੀਆਂ ਅੰਦਰ ਕਿਰਸਾਨੀ ਤਬਕੇ ਨਾਲ ਸੰਬੰਧਿਤ ਵੀਰ ਘਰਾਂ 'ਚ ਬੈਠੇ ਵੀ ਸੁਣਦੇ ਹੋਣਗੇ, ਪਾਗਾਂ ਵਾਲੇ ਗੁਰਸਿੱਖੋ ਕਦੀ ਵੇਖਣਾ ਬੀਜ ਹਮੇਸ਼ਾ ਬੀਜਿਆ ਜਾਂਦਾ ਹੈ, ਜਾਂ ਤੇ 6 ਮਹੀਨੇ ਫਲ ਦਿੰਦਾ ਹੈ, 7 ਮਹੀਨੇ ਫਲ ਦਿੰਦਾ ਹੈ, ਜਾਂ ਕੋਈ ਐਸਾ ਵੀ ਫਲ ਹੋਏਗਾ ਜਾਂ ਐਸਾ ਵੀ ਕੋਈ ਬੀਜ ਹੋਏਗਾ ਜਿਹੜਾ 2-3-4 ਸਾਲ ਫਲ ਦਿੰਦਾ ਹੋਵੇ, ਪਰ ਅਕਸਰ ਉਹਦੀ ਕੋਈ ਮਨਿਆਦ ਹੁੰਦੀ ਹੈ। ਭਗਤ ਕਬੀਰ ਜੀ ਕਹਿੰਦੇ ਇੱਕ ਐਸਾ ਬੀਜ ਹੈ ਜੇ ਸੰਸਾਰ ਦੇ ਵਿਅਕਤੀਆਂ ਨੂੰ ਆਪਣੇ ਜੀਵਨ 'ਚ ਬੀਜਣਾ ਆ ਜਾਏ, ਕਹਿਣਗੇ ਕੇਵਲ ਉਹਦਾ ਸਮਾਂ ਫਲ ਦੇਣ ਦਾ 1-2-3-4 ਮਹੀਨੇ ਨਹੀਂ, ਜਦੋਂ ਤੱਕ ਮਨੁੱਖ ਰਹੇਗਾ, ਜਦੋਂ ਤੱਕ ਕਾਇਨਾਤ ਰਹੇਗੀ, ਕਹਿਣਗੇ ਉਹ ਜਿਹੜਾ ਬੀਜ ਹੈ ਉਹ ਫਲ ਦਿੰਦਾ ਰਹੇਗਾ। ਉਹ ਬੀਜ ਕੀ ਹੈ? ਬਾਬਾ ਕਬੀਰ ਜੀ ਕਹਿੰਦੇ ਨੇ, ਹੁਣ ਇੱਥੇ ਸ਼ਬਦ ਗੁਰੂ ਨਾਨਕ ਸਾਹਿਬ ਜੀ ਨੇ ਵਰਤਿਆ ਬੀਓ ਬੀਜ, ਆਪਾਂ ਬੀਜ ਸਮਝੀਏ ਕਿਹੜਾ ਹੈ, ਤੇ ਬਾਬਾ ਕਬੀਰ ਜੀ ਕਹਿੰਦੇ ਨੇ ਕਬੀਰ ਐਸਾ ਬੀਜ ਬੋਏ, ਇਹੋ ਜਿਹਾ ਬੀਜ ਬੀਜਣ ਦੀ ਜਾਤ ਸਿੱਖ, 12 ਮਾਸ ਫਲੰਤਾ, ਜਿਹੜਾ 12 ਮਹੀਨੇ ਫਲਦਾ ਹੋਵੇ, ਜਿਹਦਾ ਕਦੀ ਵੀ ਸਮਾਂ ਮੁੱਕੇ ਨਾ, ਵੀ ਹੁਣ ਫਲ ਦੇਣਾ ਹੈ ਮੁੜ ਕੇ ਫਲ ਨਹੀਂ ਦੇਣਾ, ਜਿਹਦੇ ਤੇ ਕਦੀ ਪੱਤ ਝੜਦਾ ਸਮਾਂ ਨਾ ਆਵੇ, ਹਮੇਸ਼ਾ ਹਰਿਆਵਲ ਹੀ ਰਵੇ, ਹਮੇਸ਼ਾ ਹੀ ਫਲ ਦਿੰਦਾ ਰਵੇ, ਕਬੀਰ ਐਸਾ ਬੀਜ ਬੋਏ 12 ਮਾਸ ਫਲੰਤਾ, ਜਿਹੜਾ 12 ਮਹੀਨੇ ਫਲਦਾ ਰਵੇ, 12 ਮਹੀਨੇ ਫਲ ਦਿੰਦਾ ਰਹੇ। ਉਹ ਕਿਹੜਾ ਬੀਜ ਹੈ? ਉਹ ਬੀਜ ਹੈ ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਗੁਣ ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਚੋਂ ਮਿਲਦੇ ਹਨ। ਜੇ ਇਹ ਗੁਣ ਮਨੁੱਖ ਆਪਣੇ ਜੀਵਨ 'ਚ ਬੀਜ ਲਵੇ, ਆਪਣੀ ਸੁਰਤ ਵਿੱਚ ਬੀਜ ਲਵੇ, ਭਾਗਾਂ ਵਾਲੇ ਉਹ ਕਿਸਾਨ ਕਣਕ ਬੀਜਦਾ 6 ਮਹੀਨਿਆਂ ਬਾਅਦ ਘਰ ਆਉਂਦੀ ਹੈ, ਝੋਨਾ ਲਾਉਂਦਾ 6 ਮਹੀਨਿਆਂ ਬਾਅਦ ਆਉਂਦਾ ਹੈ, ਫਿਰ ਦੁਬਾਰਾ ਬੀਜਣਾ ਪੈਂਦਾ ਹੈ, ਦੁਬਾਰਾ ਫਸਲ ਬੀਜਣੀ ਪੈਂਦੀ ਹੈ। ਜੇ ਇਹ ਬੀਜ ਇੱਕ ਵਾਰ ਸੁਰਤ 'ਚ ਬੀਜਿਆ ਜਾਏ, ਗੁਰੂ ਦੀ ਮਤ ਆਪਣੇ ਜੀਵਨ 'ਚ ਧਾਰਨ ਕੀਤੀ ਜਾਏ, ਇਹ ਬੀਜ 12 ਮਹੀਨੇ ਫਲਦਾ ਹੈ। ਕਬੀਰ ਐਸਾ ਬੀਜ ਬੋਏ 12 ਮਾਸ ਫਲੰਤਾ, ਸੀਤਲ ਛਾਇਆ, ਛਾਇਆ ਦਾ ਅਰਥ ਕੀ ਹੈ? ਆਸਰਾ। ਹੁਣ ਜਦੋਂ ਮਨੁੱਖ ਨੂੰ ਕਿਤੇ ਜੂਨ ਜੁਲਾਈ ਦੇ ਮਹੀਨੇ ਵਿੱਚ ਧੁੱਪ ਸਤਾਉਂਦੀ ਹੋਵੇ, ਤੇ ਲਾਗੇ ਕੋਈ ਬਿਲਡਿੰਗ ਤੇ ਕੋਈ ਕਮਰਾ ਨਾ ਹੋਵੇ, ਤੇ ਮਨੁੱਖ ਭੱਜਦਾ ਕਿੱਧਰ ਨੂੰ ਹੈ? ਰੁੱਖ ਵੱਲ ਨੂੰ, ਕਿਸੇ ਦਰਖਤ ਦਾ ਓਟ ਆਸਰਾ ਲੈਂਦਾ ਹੈ। ਕਦੀ ਤੱਕਣਾ ਤੁਸੀਂ, ਕਿਤੇ ਮਨੁੱਖ ਤੁਰਿਆ ਆਉਂਦਾ ਹੋਵੇ ਤੇ ਉਹਨੂੰ ਧੁੱਪ ਸਤਾ ਰਹੀ ਹੋਵੇ, ਸੰਘਣੇ ਰੁੱਖ ਦੀ ਛਾਵੇਂ ਜਾ ਕੇ ਬੈਠਦਾ ਹੈ, ਤੇ ਉਹਨੂੰ ਕੁਝ ਸਮਾਂ ਦਰਖਤ ਦੀ ਛਾਂ ਆਸਰਾ ਦਿੰਦੀ ਹੈ। ਕਹਿਣਗੇ ਜਿਹੜਾ ਇਹ ਬੀਜ ਹੈ ਨਾ, ਇਸ ਬੀਜ ਦਾ ਜਿਹੜਾ ਆਸਰਾ ਹੈ, ਜਿਹੜੀ ਛਾਂ ਹੈ, ਉਹ ਬੜੀ ਠੰਡੀ ਹੈ। ਹੁਣ ਰੁੱਖ ਹਮੇਸ਼ਾ ਸਦਾ ਛਾਂ ਨਹੀਂ ਦੇ ਸਕਦਾ, ਰੁੱਖ ਜਦੋਂ ਤੇ ਬਸੰਤ ਆਉਂਦੀ ਹੈ ਉਦੋਂ ਤੇ ਠੰਡੀਆਂ ਲਗਰਾਂ ਫੁੱਟਦੀਆਂ ਨੇ, ਕਰੂੰਬਲੀਆਂ ਫੁੱਟਦੀਆਂ ਨੇ, ਪਰ ਜਦੋਂ ਪੱਤ ਝੜਦਾ ਸਮਾਂ ਆਉਂਦਾ ਹੈ, ਉਹ ਆਪਣੇ ਥੱਲੇ ਨੂੰ ਕੱਜ ਨਹੀਂ ਸਕਦਾ, ਪੱਤੇ ਜ਼ਮੀਨ ਤੇ ਡਿੱਗ ਪੈਂਦੇ ਨੇ, ਕਰੂੰਬਲੀਆਂ ਸੁੱਕ ਜਾਂਦੀਆਂ ਨੇ, ਪਰ ਬਾਬਾ ਕਬੀਰ ਜੀ ਕਹਿੰਦੇ ਪਰਮਾਤਮਾ ਦਾ ਨਾਮ, ਉਹਦੇ ਗੁਣ, ਉਹਦੀ ਵਿਚਾਰ, ਇੱਕ ਇਹੋ ਜਿਹਾ ਬੀਜ ਹੈ, ਕਹਿਣਗੇ ਜਿਹਦੀ ਛਾਂ, ਜਿਹਦਾ ਆਸਰਾ ਮਨੁੱਖ ਆਪਣੇ ਜੀਵਨ 'ਚ ਤੱਕ ਲਵੇ, ਸੀਤਲ ਛਾਇਆ ਗਹਿਰ ਫਲ, ਉਹਦਾ ਫਲ ਬੜਾ ਗਹਿਰ ਹੈ। ਗਹਿਰ ਦਾ ਅਰਥ ਕੀ ਹੈ? ਕਿ ਮਨੁੱਖ ਵੈਰਾਗਮਾਨ ਹੋ ਜਾਏਗਾ। ਦੁਨੀਆ ਤੇ ਵੈਰਾਗੀ ਉਹਨੂੰ ਕਹਿੰਦੇ ਜਿਹੜਾ ਘਰ ਤਿਆਗਦਾ ਹੋਵੇ, ਜਿਹੜਾ ਆਪਣਾ ਪਰਿਵਾਰ ਛੱਡ ਕੇ ਬਾਹਰ ਜਾਂਦਾ, ਉਹਨੂੰ ਵੈਰਾਗੀ ਕਹਿੰਦੇ ਨੇ। ਕਹਿੰਦੇ ਨੇ ਜੇ ਮਨੁੱਖ ਆਪਣੇ ਜੀਵਨ ਦੇ ਵਿੱਚ ਗ੍ਰਿਸ਼ਤੀ ਦੇ ਰੂਪ ਵਿੱਚ ਵੀ ਪਰਿਵਾਰ ਵਿੱਚ ਰਹਿੰਦਿਆਂ ਜੇ ਬੀਜ ਬੀਜ ਲਵੇ, ਕਹਿੰਦੇ ਇਹੋ ਜਿਹੀ ਛਾਂ ਇਹਦੇ ਜੀਵਨ 'ਚ ਪੈਦਾ ਹੋ ਜਾਏਗੀ, ਇਹੋ ਜਿਹਾ ਫਲ ਇਹਨੂੰ ਚੱਖਣ ਦੀ ਆਦਤ ਪੈ ਜਾਏਗੀ, ਦੁਬਾਰਾ ਇਹਦੇ ਜੀਵਨ 'ਚ ਕਦੀ ਭੁੱਖ ਨਹੀਂ ਪੈਦਾ ਹੋਏਗੀ। ਮਨੁੱਖ ਅੰਦਰ ਪਦਾਰਥਾਂ ਦੀ ਭੁੱਖ ਹੁੰਦੀ ਹੈ, ਜਾਂ ਕੁਝ ਸੰਸਾਰ ਦੇ ਉਹਨਾਂ ਚੀਜ਼ਾਂ ਦੀ ਭੁੱਖ ਹੁੰਦੀ ਹੈ ਜਿਹਨਾਂ ਕਰਕੇ ਮਨੁੱਖ ਇੱਕ ਦਰ ਨੂੰ ਛੱਡ ਕੇ ਦੂਜੇ ਦਾ ਦਰ ਤੱਕਦਾ ਹੈ। ਜੇ ਇੱਕੋ ਥਾਂ ਸਭ ਕੁਝ ਪ੍ਰਾਪਤ ਹੋ ਜਾਏ, ਮਨੁੱਖ ਦੇ ਜੀਵਨ 'ਚੋਂ ਭੁੱਖ ਮਰ ਜਾਏ, ਭੁੱਖ ਕੇਵਲ ਰੋਟੀ ਦੀ ਨਹੀਂ,
ਭੁੱਖ ਦੇ ਬੜੇ ਵੱਖਰੇ ਵੱਖਰੇ ਰੂਪ ਹਨ। ਮਾਨ ਸਨਮਾਨ ਦੀ ਭੁੱਖ, ਚੌਧਰ ਦੀ ਭੁੱਖ, ਰੋਟੀ ਦੀ ਭੁੱਖ, ਪਦਾਰਥਾਂ ਦੀ ਭੁੱਖ, ਇਸ ਭੁੱਖ ਨੂੰ ਕੇਵਲ ਗੁਰੂ ਦਾ ਗਿਆਨ ਮੁਕਾ ਸਕਦਾ। ਜਿਹਨੂੰ ਸਾਹਿਬ ਦੀ ਪਾਵਨ ਬਾਣੀ ਦਾ ਬੜਾ ਸੁੰਦਰ ਸਿਧਾਂਤ ਇਸ ਚੀਜ਼ ਨੂੰ ਸਪਸ਼ਟ ਕਰਦਾ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਸ ਸਿਮਰਤ ਸੁੱਖ ਪਾਈ ਹੈ ਸਭ ਤਿੱਖਾ ਬੁਝਾਈ। ਜ਼ਿੰਦਗੀ ਦੀ ਤਮਾਮ ਭੁੱਖ ਮਿਟ ਜਾਏਗੀ ਜੇ ਮਨੁੱਖ ਨੂੰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਅੰਮ੍ਰਿਤ ਪੀਣਾ ਆ ਜਾਏ, ਇਹ ਅੰਮ੍ਰਿਤ ਦੇ ਜੀਵਨ ਚ ਵਸ ਜਾਏ। ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਸੀਤ ਲਛਾਇਆ ਗਹਿਰ ਫਲ ਪੰਖੀ ਘੇਲ ਕਰੰਤਾ। ਹੁਣ ਜਦੋਂ ਕਦੀ ਵੇਖਣਾ ਦਰਖਤ ਤੇ ਛਾਂ ਬੜੀ ਡੂੰਘੀ ਹੋਵੇ, ਗਹਿਰੀ ਹੋਵੇ, ਸੰਘਣੀ ਹੋਵੇ, ਤੇ ਸੰਸਾਰ ਦੇ ਜੀਵ ਤਾਂ ਆਸਰਾ ਲੈਂਦੇ ਲੈਂਦੇ ਪੰਛੀ ਵੀ ਲੈਂਦੇ ਨੇ। ਪੰਛੀ ਜਾ ਕੇ ਸੰਘਣੇ ਰੁੱਖ ਵਿੱਚ ਬਹਿੰਦੇ ਨੇ, ਆਪਣਾ ਆਲਣਾ ਬਣਾਉਂਦੇ ਨੇ, ਆਪਣਾ ਘਰ ਬਣਾਉਂਦੇ ਨੇ, ਤੇ ਦੂਰੋਂ ਦੂਰੋਂ ਤੋਂ ਕੱਖ ਇਕੱਠੇ ਕਰਕੇ ਜਦੋਂ ਘਰ ਬਣਾਉਂਦੇ ਨੇ ਆਪਣੇ ਬੱਚਿਆਂ ਦਾ ਵਸੇਬਾ ਤਿਆਰ ਕਰਦੇ ਨੇ। ਹੁਣ ਬਾਬਾ ਕਬੀਰ ਜੀ ਕਹਿਣ ਲੱਗੇ ਜੇ ਤੂੰ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦਾ ਬੀਜ ਆਪਣੀ ਸੁਰਤ ਵਿੱਚ ਆਪਣੇ ਜੀਵਨ ਚ ਬੀਜ ਲਵੇਂਗਾ, ਤੇ ਕਹਿਣ ਲੱਗੇ ਇਹਦੀ ਛਾਂ ਵੀ ਠੰਡੀ, ਇਹਦਾ ਫਲ ਵੀ ਮਿੱਠਾ, ਤੇ ਜਿਹੜੇ ਪੰਛੀ ਨੇ ਨਾ ਪੰਖੀ ਕੌਣ ਨੇ? ਅੱਖਾਂ, ਕੰਨ, ਨਾਸਾਂ, ਸਾਡੇ ਗਿਆਨ ਇੰਦਰੇ, ਸਾਡੇ ਇਕੱਲੇ ਇਕੱਲੇ ਇੰਦਰੇ ਕਲੋਲਾ ਕਰਨਗੇ। ਹੁਣ ਇਹ ਦੁਖੀ ਨੇ ਨਾ, ਅੱਖਾਂ ਕਿਸੇ ਦਾ ਘਰ ਵੇਖ ਕੇ ਦੁਖੀ ਹੋ ਜਾਂਦੀਆਂ ਨੇ, ਕੰਨ ਦੂਜੇ ਦੀ ਉਸਤਤ ਤੇ ਆਪਣੇ ਔਗਣ ਸੁਣ ਕੇ ਦੁਖੀ ਹੋ ਜਾਂਦੇ ਨੇ। ਇਹ ਦੁਖੀ ਨਹੀਂ ਹੋਣਗੇ, ਫਿਰ ਸਦਾ ਟਿਕ ਜਾਣਗੇ ਜੇ ਤੈਨੂੰ ਇੱਕ ਦਾ ਆਸਰਾ ਲੈਣਾ ਆ ਗਿਆ। ਹੁਣ ਜਿਹੜੇ ਇੱਕ ਦੀ ਗੱਲ ਗੁਰੂ ਨਾਨਕ ਸਾਹਿਬ ਜੀ ਨੇ ਆਸਾ ਕੀ ਵਾਰ ਅੰਦਰ ਕੀਤੀ ਹੈ, ਮਹਾਰਾਜ ਕਹਿੰਦੇ ਬੀਓ ਬੀਜ ਪਤ ਲੈ ਗਏ। ਇੱਕ ਬੰਦੇ ਉਹ ਨੇ, ਇੱਕ ਇਨਸਾਨ ਉਹ ਨੇ ਜਿਹੜੇ ਇਸ ਦੁਨੀਆਂ ਦੇ ਵਿੱਚ ਰਹਿ ਕੇ ਬੀਓ ਬੀਜ ਭਾਵ ਵਾਹਿਗੁਰੂ ਪਰਮੇਸ਼ਰ ਦੀ ਵਿਚਾਰ ਨੂੰ ਜੀਵਨ ਦਾ ਆਧਾਰ ਬਣਾ ਕੇ ਗੁਰੂ ਕੋਲੋਂ ਮਤ ਲੈ ਕੇ ਉਹਨਾਂ ਨੂੰ ਸਹੀ ਬੀਜ ਬੀਜਣਾ ਆ ਗਿਆ। ਬੀਓ ਬੀਜ ਪਤ ਲੈ ਗਏ ਭਾਵ ਇੱਜ਼ਤ ਨਾਲ ਗਏ। ਉਹ ਦੁਨੀਆਂ ਤੇ ਰਹਿੰਦਿਆਂ ਵੀ ਇੱਜ਼ਤ ਮਾਣ ਪ੍ਰਾਪਤ ਕਰਦੇ ਸੀ, ਸੰਸਾਰ ਤੋਂ ਚਲੇ ਗਏ ਕਹਿਣ ਕੇ ਤਾਂ ਵੀ ਉਹਨਾਂ ਦੀ ਸੰਸਾਰ ਤੇ ਇੱਜ਼ਤ ਹੋ ਰਹੀ ਹੈ। ਸਰੀਰ ਕਰਕੇ ਭਾਵੇਂ ਨਹੀਂ ਬੈਠੇ ਪਰ ਤਾਂ ਵੀ ਉਹਨਾਂ ਦੀ ਇੱਜ਼ਤ ਹੈ। ਬੀਓ ਬੀਜ ਪਤ ਲੈ ਗਏ ਤੇ ਨਾਲ ਇੱਕ ਲਫ਼ਜ਼ ਉਚਾਰਨ ਕੀਤਾ, ਅੱਬ ਕਿਉਂ ਉਗਵੈ ਦਾਗ। ਭਾਗਾਂ ਵਾਲੇ ਗੁਰਸਿੱਖੋ, ਚਣਾ ਸਾਬਤ ਹੋਵੇ ਤੇ ਜ਼ਮੀਨ ਚ ਬੀਜੋ ਤੇ ਉਗਦਾ ਹੈ, ਆਪਣੀ ਪੀੜ੍ਹੀ ਵਧਾਉਂਦਾ ਹੈ, ਆਪਣੀ ਵੰਸ਼ ਵਧਾਉਂਦਾ ਹੈ। ਇੱਕ ਚਣੇ ਤੋਂ 50 ਚਣੇ ਵੀ ਪ੍ਰਾਪਤ ਹੋ ਸਕਦੇ ਨੇ, 20-30-40 ਚਣੇ ਵੀ ਪ੍ਰਾਪਤ ਹੋ ਸਕਦੇ ਨੇ, ਪਰ ਚਣੇ ਨੂੰ ਤੋੜ ਦਿਓ, ਦੁਫਾੜ ਕਰ ਦਿਓ, ਦੋ ਟੋਟੇ ਹੋ ਜਾਣਗੇ ਤੇ ਬਣ ਜਾਏਗੀ ਦਾਲ। ਦਾਲ ਖਾਧੀ ਜਾ ਸਕਦੀ ਹੈ, ਇੱਕ ਵਕਤ ਦੀ ਭੁੱਖ ਮਿਟਾ ਸਕਦੀ ਹੈ, ਪਰ ਕੋਈ ਵਿਅਕਤੀ ਦਾਲ ਨੂੰ ਧਰਤੀ 'ਚ ਬੀਜ ਕੇ ਵੰਸ਼ ਚਲਾਉਣਾ ਚਾਹੇ, ਹੋਰ ਚਣੇ ਪ੍ਰਾਪਤ ਕਰਨਾ ਚਾਹੇ, ਦਾਲ ਕਦੀ ਉੱਗਿਆ ਨਹੀਂ ਕਰਦੀ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਸੱਚ ਦਾ ਕਾਲ ਪੈਣ ਕਾਰਨ ਹੋਇਆ ਕਿ ਜਿਵੇਂ ਦਾਲ ਕਦੀ ਨਹੀਂ ਉੱਗਦੀ, ਮਨੁੱਖ ਦਾ ਮਨ ਦਾਲ ਬਣ ਚੁੱਕਾ ਹੈ, ਇਹਦੇ ਦੋ ਟੋਟੇ ਹੋ ਚੁੱਕੇ ਨੇ, ਅੱਧਾ ਮਨ ਗੁਰਦੁਆਰੇ ਆਉਂਦਾ ਹੈ, ਅੱਧਾ ਮਨ ਕਿਸੇ ਹੋਰ ਥਾਂ ਤੇ ਛੱਡ ਆਉਂਦਾ ਹੈ। ਕਈ ਵਾਰੀ ਪਾਠ ਕਰਦੇ ਹਾਂ, ਅੱਧਾ ਮਨ ਪਾਠ ਕਰਦਾ ਹੈ, ਅੱਧਾ ਮਨ ਕਿਸੇ ਸੰਸਾਰ ਦੇ ਵਿਅਕਤੀ ਦਾ ਓਟ ਆਸਰਾ ਤੱਕ ਕੇ ਬੈਠੇ। ਤਾਂ ਹੀ ਤੇ ਤੁਸੀਂ ਵੇਖੋਗੇ ਵਿਅਕਤੀ ਗੁਰਦੁਆਰੇ ਵੀ ਆਉਂਦਾ ਹੈ, ਕਿਸੇ ਪਾਂਧੇ ਕਿਸੇ ਜੋਸ਼ੀ ਦਾ ਉਹ ਓਟ ਆਸਰਾ ਵੀ ਤੱਕਦਾ ਹੈ, ਕਿਉਂਕਿ ਮਨ ਦਾਲ ਬਣ ਚੁੱਕਾ ਹੈ। ਮਨ ਦਾਲ ਬਣ ਕਰਕੇ ਇੱਕ ਦਾ ਨਹੀਂ ਬਣ ਸਕਿਆ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਅੱਬ ਕਿਉਂ ਉਗਵੈ ਦਾਲ। ਕਹਿਣ ਲੱਗੇ ਜੇ ਦਾਲ ਨਹੀਂ ਉੱਗ ਸਕਦੀ, ਤੇਰਾ ਦੋ ਹਿੱਸੇ ਹੋਇਆ ਮਨ, ਇਹਦੇ ਵਿੱਚ ਗੁਰੂ ਦਾ ਗਿਆਨ ਕਿਵੇਂ ਵਸੇਗਾ, ਗੁਰੂ ਦੀਆਂ ਵਿਚਾਰਾਂ ਕਿਵੇਂ ਵਸਣਗੀਆਂ? ਇਹ ਉਹ ਆਸਾ ਕੀ ਵਾਰ ਦੀ ਬਾਣੀ ਹੈ ਜਿਹੜੀ ਰੋਜ਼ਾਨਾ ਪੜ੍ਹੀ ਜਾਂਦੀ। ਹੁਣ ਇਹ ਸ਼ਬਦ ਸਿੱਧ ਗੋਸ਼ਟ ਬਾਣੀ 'ਚ ਹੁੰਦਾ ਤੇ ਆਪਾਂ ਮੰਨ ਲੈਂਦੇ ਵੀ ਕਦੀ ਸੁਣਿਆ ਹੀ ਨਹੀਂ। ਇਹ ਜਿਹੜਾ ਸ਼ਬਦ ਹੈ, ਸਲੋਕ ਹੈ, ਉਸ ਬਾਣੀ 'ਚ ਹੁੰਦਾ ਜਿਹੜੀ ਰੋਜ਼ ਨਹੀਂ ਪੜ੍ਹਦੇ ਤੇ ਮੰਨ ਲੈਂਦੇ ਵੀ ਇਹ ਸ਼ਬਦ ਕਦੀ ਸੁਣਿਆ ਨਹੀਂ, ਸਾਡੇ ਤੇ ਅਸਰ ਕਿਹਨੇ ਹੁੰਦੇ? ਇਹ ਉਹ ਸਲੋਕ ਹੈ ਜਿਹੜਾ ਲਗਭਗ ਰੋਜ਼ਾਨਾ ਸੰਗਤ ਕਰਨ ਵਾਲੇ ਸਰੋਤਿਆਂ ਨੂੰ ਯਾਦ ਹੈ, ਚਾਹੇ ਉਹ ਘਰਾਂ 'ਚ ਬੈਠ ਕੇ ਸੰਗਤ ਕਰਦੇ ਨੇ, ਚਾਹੇ ਉਹ ਗੁਰਦੁਆਰੇ ਆਉਂਦੇ ਨੇ, ਚਾਹੇ ਉਹ ਆਸਾ ਕੀ ਵਾਰ ਸੁਣਦੇ ਨੇ। ਮਾਫ ਕਰਨਾ, ਇਹ ਸਲੋਕ ਪੜ੍ਹਿਆ ਵੀ ਗਿਆ, ਗਾਇਆ ਵੀ ਗਿਆ, ਪਰ ਪੜ੍ਹਨ ਸੁਣਨ ਵਾਲੇ ਨੇ ਆਪਣੇ ਮਨ ਨੂੰ ਦਾਲ ਹੀ ਬਣਾ ਛੱਡਿਆ, ਮਨ ਇੱਕ ਕੀਤਾ ਹੀ ਨਾ। ਅੱਜ ਦਾਲ ਬਣਨ ਦਾ ਫਾਇਦਾ ਕਿਹਨਾਂ ਕਿਹਨਾਂ ਨੂੰ ਹੋਇਆ? ਜਿਨ੍ਹਾਂ ਨੇ ਆਪਣੀਆਂ ਗੱਦੀਆਂ ਚਲਾ ਲਈਆਂ, ਜਿਨ੍ਹਾਂ ਨੇ ਤੋੜਿਆ, ਇੱਕ ਰੱਬ ਨਾਲੋਂ ਤੋੜ ਕੇ ਆਪਣੇ ਨਾਲ ਜੋੜੇ ਜਾ ਸਕਦੇ ਹਨ। ਭਾਗਾਂ ਵਾਲੇ, ਜੇ ਦਾਲ ਨਹੀਂ ਉੱਗ ਸਕਦੀ ਤੇ ਸਾਡੇ ਦੋ ਹਿੱਸੇ ਹੋਇਆ ਮਨ ਜਿਹੜਾ, ਉਹਦੇ ਵਿੱਚ ਗੁਰੂ ਦੀ ਵਿਚਾਰ ਕਿਵੇਂ ਟਿਕੇਗੀ? ਅੱਜ ਮਨੁੱਖ ਦਾ ਮਨ ਦੋ ਹਿੱਸੇ ਹੋ ਚੁੱਕਾ ਹੈ। ਕਿਉਂ? ਅੱਧਾ ਮਨ ਕਹਿੰਦਾ ਗੁਰਦੁਆਰੇ ਵੀ ਚਲੇ ਜਾਓ, ਉੱਥੇ ਮੱਥਾ ਵੀ ਟੇਕ ਲਓ,
ਅੱਧਾ ਮਨ ਕਹਿੰਦਾ ਹੋ ਸਕਦਾ ਇੱਥੋਂ ਗੱਲ ਨਾ ਬਣੇ, ਕਿਸੇ ਜੋਸ਼ੀ ਕੋਲ ਵੀ ਚਲੇ ਜਾਓ, ਕਿਸੇ ਬਾਬੇ ਕੋਲੋਂ ਧਾਗਾ ਜੰਤਰ ਮੰਤਰ ਤਵੀਤ ਵੀ ਕਰਾ ਲਓ, ਕਿਉਂਕਿ ਮਨ ਦੋ ਹੋ ਚੁੱਕੇ ਨੇ, ਦੁਫਾਰ ਹੋ ਚੁੱਕਾ ਹੈ ਮਨ, ਜਿਹਨੂੰ ਗੁਰਬਾਣੀ ਚ ਦੁਬਦਾ ਵੀ ਕਹਿੰਦੇ ਹਨ। ਸਾਹਿਬ ਨੇ ਪਾਵਨ ਬਾਣੀ ਚ ਬੜਾ ਸੁੰਦਰ ਸਿਧਾਂਤ ਪ੍ਰਗਟ ਕੀਤਾ, ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ। ਦੁਬਦਾ ਦਾ ਅਰਥ ਕੀ ਹੈ? ਦੋ ਮਨ। ਕਦੀ ਵੇਖਣਾ ਮਨੁੱਖ ਸੜਕ ਦੇ ਕੰਢੇ ਤੇ ਖਲੋਤਾ ਹੋਵੇ ਤੇ ਸੜਕ ਪਾਰ ਕਰਨੀ ਹੋਵੇ ਤੇ ਉਸ ਵਕਤ ਦੋ ਖਿਆਲ ਮਨ ਚ ਆ ਜਾਣ, ਗੱਡੀ ਆ ਰਹੀ ਹੋਵੇ ਦੂਰੋਂ ਵੀ ਸੜਕ ਪਾਰ ਕਰਾਂ ਕਿ ਨਾ ਕਰਾਂ, ਜੇ ਦੋ ਖਿਆਲ ਆ ਗਏ ਅਵਸ਼ ਇੱਦਾਂ ਵੀ ਹੋ ਸਕਦਾ ਕਿ ਅੱਧ ਜਾ ਕੇ ਖਿਆਲ ਆ ਜਾਏ ਕਿ ਮੈਂ ਵਾਪਸ ਮੁੜ ਜਾਵਾਂ ਗੱਡੀ ਨੂੰ ਲੰਘ ਦੇਵਾਂ ਜਾਂ ਭੱਜ ਕੇ ਸੜਕ ਪਾਰ ਕਰਾਂ, ਮੇਰਾ ਐਕਸੀਡੈਂਟ ਵੀ ਹੋ ਸਕਦਾ। ਜਦੋਂ ਦੋ ਖਿਆਲ ਮਨ ਚ ਆ ਗਏ ਵੀ ਸੜਕ ਪਾਰ ਕਰਾਂ ਕਿ ਨਾ ਕਰਾਂ, ਇਹ ਦੁਬਦਾ ਹੈ। ਗੁਰਦੁਆਰੇ ਜਾਵਾਂ ਕਿ ਨਾ ਜਾਵਾਂ, ਖੰਡੇ ਦੀ ਪੌਲ ਲਵਾਂ ਕਿ ਨਾ ਲਵਾਂ, ਸਹਿਜ ਪਾਠ ਕਰਾਂ ਕਿ ਜਾਂ ਕਿਸੇ ਵਿਅਕਤੀ ਦੇ ਕੋਲੋਂ ਹੀ ਧਾਗਾ ਜੰਤਰ ਮੰਤਰ ਕਰਾ ਲਿਆਵਾਂ, ਇਹ ਦੋ ਖਿਆਲ ਤੋਂ ਮਨ ਚ ਆ ਜਾਂਦੇ ਨੇ। ਜਿਵੇਂ ਕੋਈ ਸੜਕ ਪਾਰ ਕਰਨ ਲੱਗਿਆ ਦੋ ਖਿਆਲ ਮਨ ਚ ਲੈ ਆਵੇ, ਹੋ ਸਕਦਾ ਕਿ ਉਹਦਾ ਐਕਸੀਡੈਂਟ ਹੋ ਜਾਏ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਜੇ ਮਨੁੱਖ ਸੜਕ ਪਾਰ ਕਰਨ ਤੋਂ ਪਹਿਲਾਂ ਹੀ ਖਿਆਲ ਇਹ ਲਿਆਵੇ ਕਿ ਮੈਂ ਖਲੋ ਜਾਣਾ, ਜਿਹੜੀ ਗੱਡੀ ਆ ਰਹੀ ਇਹਨੂੰ ਲੰਘ ਦੇਣ ਲੈਣਾ, ਫਰਕ ਸਿਵਲ ਇੱਕ ਜਾਂ ਦੋ ਮਿੰਟ ਦਾ ਪਵੇਗਾ। ਜੇ ਮਨ ਚ ਖਿਆਲ ਪੱਕਾ ਕਰ ਲਵੇ ਵੀ ਵੱਧ ਤੋਂ ਵੱਧ ਇੱਕ ਦੋ ਮਿੰਟ ਮੈਂ ਲੇਟ ਹੋ ਜਾਵਾਂਗਾ, ਜ਼ਿਆਦਾ ਨਹੀਂ, ਪਰ ਮੈਂ ਮਨ ਚ ਪੱਕਾ ਕਰ ਲਿਆ ਵੀ ਜਿਹੜੀ ਗੱਡੀ ਦੂਰੋਂ ਤੇਜ਼ ਆ ਰਹੀ ਇਹਨੂੰ ਮੈਂ ਲੰਘ ਦੇਣ ਜਾਣਾ, ਉਸ ਤੋਂ ਬਾਅਦ ਮੈਂ ਲੰਘਾਂਗਾ, ਕਦੀ ਐਕਸੀਡੈਂਟ ਨਹੀਂ ਹੋਏਗਾ। ਕਈ ਵਾਰੀ ਮਨੁੱਖ ਗੱਡੀ ਵੇਖ ਕੇ ਭੱਜਦਾ ਹੈ ਤਾਂ ਸੜਕ ਐਕਸੀਡੈਂਟ ਹੁੰਦਾ ਹੈ, ਤੇ ਕਈ ਵਾਰੀ ਮਨੁੱਖ ਸੋਚਦਾ ਵੀ ਗੱਡੀ ਤੇ ਦੂਰ ਆ ਰਹੀ ਮੈਂ ਲੰਘ ਹੀ ਜਾਣਾ। ਟ੍ਰੇਨਾਂ ਦੇ ਵਿੱਚ ਵੀ ਕਦੀ ਵੇਖਿਆ ਤੁਸੀਂ ਜਿੱਥੇ ਬੈਰੀਅਰ ਵਗੈਰਾ ਨਹੀਂ ਹੁੰਦੇ, ਜਦੋਂ ਟ੍ਰੇਨ ਫਾਸਟ ਆ ਰਹੀ ਹੈ ਤੇ ਕਈ ਵਾਰ ਮਨੁੱਖ ਸੋਚਦਾ ਵੀ ਮੈਂ ਦਬਦਾ ਸਕੂਟਰ ਮੋਟਰਸਾਈਕਲ ਕੱਢ ਹੀ ਲੈਣਾ, ਟ੍ਰੇਨ ਤੇ ਬਹੁਤ ਦੂਰ ਹੈ। ਜੇ ਪਹਿਲੇ ਮਨ ਚ ਪੱਕਾ ਕਰ ਲਵੇ ਵੀ ਕੋਈ ਫਰਕ ਨਹੀਂ ਮੈਂ ਖਲੋ ਜਾਵਾਂ, ਵੱਧ ਤੋਂ ਵੱਧ ਪੰਜ ਮਿੰਟ ਮੈਂ ਲੇਟ ਹੋਵਾਂਗਾ, ਇਹ ਜਿਹੜੀ ਦੁਬਧਾ ਹੈ ਨਾ ਸੰਸਾਰਕ ਤੌਰ ਤੇ ਵੀ ਸਾਡਾ ਨੁਕਸਾਨ ਕਰਦੀ ਹੈ, ਸਰੀਰਕ ਤੌਰ ਤੇ ਵੀ ਨੁਕਸਾਨ ਕਰਦੀ ਹੈ, ਸੁਰਤ ਕਰਕੇ ਵੀ ਸਾਡੇ ਅੰਦਰ ਦੁਬਧਾ ਬੈਠੀ ਹੋਈ ਹੈ। ਸੁਰਤ ਕਰਕੇ ਵੀ ਕਈ ਮਨੁੱਖ ਸੋਚਦਾ ਹੈ ਵੀ ਆਹ ਕੰਮ ਕਰਾਂ ਕਿ ਨਾ ਕਰਾਂ। ਭਾਗਾਂ ਵਾਲੇ ਜੇ ਪਰਿਵਾਰ ਚ ਦੁਬਧਾ ਪੈ ਜਾਏ, ਪਰਿਵਾਰ ਖੇਰੂ ਖੇਰੂ ਹੋ ਜਾਇਆ ਕਰਦੇ ਹਨ, ਜੇ ਦੁਬਧਾ ਪੈ ਜਾਏ ਕਿ ਮੇਰਾ ਸਕਾ ਭਰਾ ਮੇਰਾ ਨੁਕਸਾਨ ਕਰਨਾ ਚਾਹੁੰਦਾ ਹੈ, ਜੇ ਦੁਬਧਾ ਪੈ ਜਾਏ ਕਿ ਮੇਰਾ ਪਿਤਾ ਮੇਰਾ ਭਲਾ ਨਹੀਂ ਚਾਹੁੰਦਾ, ਜੇ ਪ੍ਰਿਥੀ ਚੰਦ ਉੱਧਰ ਦੁਬਧਾ ਪਈ ਸੀ ਕਿ ਗੁਰੂ ਅਰਜਨ ਸਾਹਿਬ ਮੇਰਾ ਚੰਗਾ ਨਹੀਂ ਸੋਚਦੇ, ਪ੍ਰਿਥੀ ਚੰਦ ਦੀ ਉਸ ਦੁਬਧਾ ਨੇ ਉਹਦੇ ਤੇ ਐਸਾ ਕਲੰਕ ਲਵਾਇਆ ਕਿ ਅੱਜ ਤੱਕ ਕੌਮ ਨੇ ਉਸ ਨੂੰ ਮਾਫ਼ ਨਹੀਂ ਕੀਤਾ, ਬਕਾਇਦਾ ਸਿੱਖ ਰਹਿਤ ਮਰਿਆਦਾ 'ਚ ਲਿਖ ਦਿੱਤਾ ਕਿ ਮੀਣਿਆਂ ਦਾ ਸੰਗ ਨਹੀਂ ਕਰਨਾ। ਮੀਣਾ ਕੌਣ ਹੁੰਦਾ ਹੈ? ਜਿਹੜਾ ਮੂੰਹੋਂ ਨਾ ਵਿਗਾੜੇ ਪਰ ਅੰਦਰੋਂ ਭਲਾ ਨਾ ਸੋਚੇ, ਮੀਣਾ ਕੌਣ ਹੈ? ਜਿਹੜਾ ਕਦੀ ਮੂੰਹੋਂ ਨਹੀਂ ਵਿਗਾੜਦਾ। ਪ੍ਰਿਥੀ ਚੰਦ ਕਦੀ ਗੁਰੂ ਅਰਜਨ ਸਾਹਿਬ ਨਾਲ ਉੱਪਰੋਂ ਲੜਿਆ ਨਹੀਂ, ਉੱਪਰੋਂ ਤਾਂ ਕਹਿੰਦਾ ਸੀ ਤੁਸੀਂ ਮੇਰੇ ਭਰਾ ਹੋ ਮੇਰੇ ਤੋਂ ਛੋਟੇ ਹੋ, ਪਰ ਅੰਦਰੋਂ ਕਦੀ ਆਪਣੇ ਭਰਾ ਦਾ ਬਣਿਆ ਨਹੀਂ। ਕਦੀ ਵੇਖਣਾ ਪਰਿਵਾਰਾਂ ਦੇ ਵਿੱਚ ਵੀ ਸਾਨੂੰ ਪ੍ਰਿਥੀ ਚੰਦ ਦੀ ਵਣਗੀ ਵਾਲੇ ਮਨੁੱਖ ਮਿਲ ਜਾਣਗੇ, ਜਿਹੜੇ ਕਦੀ ਭਰਾ ਨਾਲ ਉੱਤਰੋਂ ਵਿਗਾੜਨਗੇ ਨਹੀਂ ਪਰ ਅੰਦਰੋਂ ਪੀੜੀਆਂ ਵੱਢਣਗੇ, ਜਾ ਕੇ ਵਿਰੋਧੀਆਂ ਨੂੰ ਪ੍ਰਿਥੀ ਚੰਦ ਆਪਣੇ ਸਕੇ ਭਰਾ ਦੇ ਉੱਪਰ ਚੜ੍ਹਨ ਵਾਸਤੇ। ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਪੁਰਬ ਸਾਡੀ ਕੌਮ ਜੂਨ ਦੇ ਵਿੱਚ ਹਰ ਸਾਲ ਮਨਾਉਂਦੀ ਹੈ। ਭਾਗਾਂ ਵਾਲਿਓ ਜੇ ਪ੍ਰਿਥੀ ਚੰਦ ਵਾਲੇ ਔਗਣ ਜੀਵਨ ਚੋਂ ਕੱਢਣੇ ਆ ਜਾਣ ਤੇ ਗੁਰੂ ਅਰਜਨ ਸਾਹਿਬ ਵਾਲੇ ਗੁਣ ਧਾਰਨ ਕਰਨੇ ਆ ਜਾਣ, ਸਾਡੇ ਪਰਿਵਾਰਕ ਸਮੱਸਿਆਵਾਂ ਦਾ ਹੱਲ ਆਪਣੇ ਆਪ ਹੋ ਜਾਏਗਾ। ਪ੍ਰਿਥੀ ਚੰਦ ਕਦੀ ਗੁਰੂ ਅਰਜਨ ਸਾਹਿਬ ਨਾਲ ਉੱਪਰੋਂ ਵਿਗਾੜਦਾ ਨਹੀਂ ਪਰ ਅੰਦਰੋਂ ਕਦੀ ਚੰਗਾ ਨਹੀਂ ਸਮਝਦਾ, ਕਦੀ ਬਾਹਰੋਂ ਦੁਸ਼ਮਣਾਂ ਨੂੰ ਚੜ੍ਹਾ ਕੇ ਲਿਆਉਂਦਾ ਹੈ, ਕਦੀ ਵਿਰੋਧੀਆਂ ਨਾਲ ਰਲ ਜਾਂਦਾ ਹੈ ਆਪਣੇ ਭਰਾ ਨੂੰ ਆਪਣੇ ਗੁਰੂ ਭਰਾ ਨੂੰ ਖਤਮ ਕਰਨ ਲਈ, ਕਦੀ ਭਤੀਜੇ ਦਾ ਬੁਰਾ ਸੋਚਦਾ ਹੈ। ਕੀ ਪ੍ਰਿਥੀ ਚੰਦ ਵਾਲੇ ਲੋਕ ਜਾਂ ਪ੍ਰਿਥੀ ਚੰਦ ਦੀ ਸੋਚ ਵਾਲੇ ਮਨੁੱਖ ਅੱਜ ਸਾਡੇ ਪਰਿਵਾਰਾਂ ਚੋਂ ਮੁੱਕ ਗਏ? ਕਦੀ ਪਰਿਵਾਰਾਂ ਦੇ ਤਲ ਤੇ ਸੋਚ ਕੇ ਵੇਖੋ, ਇੱਕ ਸਕਾ ਭਰਾ ਦੂਜੇ ਦਾ ਆਸਰਾ ਲੈ ਕੇ ਆਪਣੇ ਭਰਾ ਨੂੰ ਖਤਮ ਕਰਨਾ ਚਾਹੁੰਦਾ ਹੈ, ਇੱਕ ਸਕਾ ਭਰਾ ਆਪਣੇ ਭਰਾ ਨੂੰ ਭਾਵੇਂ ਛੋਟਾ ਹੋਵੇ ਤੇ ਭਾਵੇਂ ਵੱਡਾ ਹੋਵੇ। ਕਈ ਵਾਰੀ ਜਾਦੂ ਟੂਣੇ ਇਹੋ ਜਿਹੇ ਵੀ ਲੋਕ ਹੁੰਦੇ ਨੇ, ਪਾਠ ਵੀ ਕਰਦੇ ਨੇ, ਕਿਸੇ ਪਾਂਧੇ ਜੋਸ਼ੀ ਕੋਲ ਜਾਂਦੇ ਨੇ, ਸਾਨੂੰ ਕੋਈ ਕਰਕੇ ਦਿਓ ਜੀ, ਮੇਰਾ ਭਰਾ ਬੜਾ ਅੱਗੇ ਵੱਧਦਾ ਜਾ ਰਿਹਾ, ਉਹਦਾ ਤੇ ਕਾਰੋਬਾਰ ਹੀ ਬਹੁਤ ਵੱਡਾ ਹੋ ਗਿਆ, ਉਹਦੇ ਤੇ ਬੱਚੇ ਰੱਜ ਕੇ ਰੋਟੀ ਖਾਣ ਲੱਗ ਪਏ, ਸਾਡੇ ਘਰ ਤੇ ਹੈ ਹੀ ਕੁਝ ਨਹੀਂ। ਪ੍ਰਿਥੀ ਚੰਦ ਵਾਲੀ ਸੋਚ ਅੱਜ ਵੀ ਮਨੁੱਖਤਾ ਵਿੱਚ ਹੈ, ਹਰ ਸਾਲ ਅਸੀਂ ਦਿਨ ਮਨਾਉਂਦੇ ਹਾਂ, ਕਾਸ਼ ਕਿਤੇ ਇਹ ਦਿਨ ਠੰਡੇ ਪਾਣੀ ਪੀਣ ਦੀ ਬਜਾਏ ਗੁਰੂ ਦੇ ਗਿਆਨ ਨੂੰ ਸਮਝ ਕੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਜੀਵਨ ਦਾ ਆਧਾਰ ਬਣਾ ਸਕੀਏ, ਸਾਡੇ ਦਿਨ ਮਨਾਏ ਸਫਲ ਹੋ ਜਾਣਗੇ ਤੇ ਸਾਡੇ ਜੀਵਨ ਦੇ ਵਿੱਚੋਂ ਪ੍ਰਿਥੀ ਚੰਦ ਦੀ ਸੋਚ ਮੁੱਕ ਜਾਏ ਤੇ ਗੁਰੂ ਅਰਜਨ ਸਾਹਿਬ ਦੀ ਸੋਚ ਸਾਡੇ ਜੀਵਨ ਚ ਵਸ ਜਾਏ। ਸਾਹਿਬ ਨੇ ਜੋ ਖਿਆਲ ਦਿੱਤਾ ਹੈ, ਕਹਿਣ ਲੱਗੇ ਕਦੀ ਸੋਚਣਾ ਦੁਬਧਾ ਕਦੀ ਪਰਿਵਾਰਾਂ ਦਾ ਭਲਾ ਨਹੀਂ ਕਰਦੀ। ਭਾਗਾਂ ਵਾਲਿਓ ਜੇ ਪਰਿਵਾਰ ਚ ਦੁਬਧਾ ਪੈ ਜਾਏ ਨਾ, ਸਿਆਣੇ ਭਰਾ ਮਾਤਾ ਪਿਤਾ ਦਾ ਆਸਰਾ ਲੈ ਕੇ ਪਰਿਵਾਰਾਂ ਚ ਬੈਠਦੇ ਨੇ,
ਕਹਿੰਦੇ ਨੇ ਤੇਰੇ ਬਾਰੇ ਮੈਨੂੰ ਕਿਸੇ ਨੇ ਆਹ ਕਿਹਾ, ਉਹ ਕਹਿੰਦਾ ਤੇਰੇ ਬਾਰੇ ਮੈਨੂੰ ਕਿਸੇ ਨੇ ਆਹ ਕਿਹਾ। ਦੁਬਧਾ ਨੂੰ ਖਤਮ ਕਰਕੇ ਟੁੱਟੇ ਹੋਏ ਪਰਿਵਾਰ ਫਿਰ ਜੁੜ ਜਾਂਦੇ ਨੇ। ਜੇ ਪਰਿਵਾਰ 'ਚ ਦੁਬਧਾ ਪੈ ਜਾਏ, ਕੌਮ 'ਚ ਦੁਬਧਾ ਪੈ ਜਾਏ, ਕਿਸੇ ਇਲਾਕੇ 'ਚ ਦੁਬਧਾ ਪੈ ਜਾਏ, ਉਸ ਦੁਬਧਾ ਦਾ ਹੱਲ ਇੱਕੋ ਹੀ ਹੈ, ਬੈਠਣਾ। ਲੜਾਈ ਕਦੀ ਵੀ ਕਿਸੇ ਦੁਬਧਾ ਨੂੰ ਮੁਕਾ ਨਹੀਂ ਸਕਦੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਦਾ ਸਿਧਾਂਤ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਧਾ ਦੂਰ ਕਰੋ ਲਿਵਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਕਹਿਣਗੇ ਜੇ ਗੁਰੂ ਦੀ ਮਤ ਧਾਰਨ ਕਰਕੇ ਗੁਰਮੁਖਤਾਈ ਜੀਵਨ 'ਚ ਆ ਜਾਏ, ਆਪਣੇ ਔਗਣ ਵੇਖਣੇ ਆ ਜਾਣ, ਦੂਜੇ ਦੇ ਗੁਣ ਵੇਖਣੇ ਆ ਜਾਣ, ਆਪਣੇ ਔਗਣ ਵੇਖਣੇ ਆ ਜਾਣ, ਦੂਜੇ ਦੇ ਗੁਣ ਵੇਖਣੇ ਆ ਜਾਣ, ਤੇ ਸਾਡੇ ਸਮਾਜ 'ਚੋਂ ਦੁਬਧਾ ਨਿਕਲ ਜਾਏਗੀ। ਦੁਬਧਾ ਨਿਕਲ ਗਈ ਤੇ ਸਾਡਾ ਮਨ ਸਾਬਤ ਹੋ ਜਾਏਗਾ, ਤੇ ਫਿਰ ਸਾਬਤ ਮਨ ਵਿੱਚ ਗੁਰੂ ਦੀ ਵਿਚਾਰ ਵਸ ਜਾਏਗੀ। ਹੁਣ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਆਪ ਕਿਉਂ ਉਗਵੇ ਦਾਲ, ਬੀਓ ਬੀਜ ਪੱਤ ਲੈ ਗਏ, ਆਪ ਕਿਉਂ ਉਗਵੇ ਦਾਲ। ਕਹਿਣਗੇ ਬੀਜਣ ਵਾਸਤੇ ਬੀਜ ਵੀ ਸਾਬਤ ਚਾਹੀਦਾ ਤੇ ਰੁੱਤ ਵੀ ਚੰਗੀ ਚਾਹੀਦੀ। ਜੇ ਇੱਕ ਹੋਏ ਤਾਂ ਉਗਵੇ। ਮਹਾਰਾਜ ਕਹਿੰਦੇ ਰੁੱਤੀ ਹੂੰ ਰੁੱਤ ਹੋਏ, ਉੱਗਣ ਵਾਸਤੇ ਰੁੱਤ ਨਹੀਂ ਫੱਬੀਣੀ ਚਾਹੀਦੀ। ਰੁੱਤ ਦਾ ਵੀ ਹੁਣ ਬੀਜ ਬੜਾ ਵਧੀਆ ਹੋਵੇ, ਰੁੱਤ ਸਹੀ ਨਾ ਹੋਵੇ। ਰੁੱਤ ਸਹੀ ਹੋਵੇ, ਬੀਜ ਬੜਾ ਵਧੀਆ ਹੋਵੇ, ਜ਼ਮੀਨ ਤਿਆਰ ਨਾ ਹੋਵੇ। ਤਿੰਨ ਚੀਜ਼ਾਂ ਦਾ ਇਕੱਠ ਹੋਣਾ ਜ਼ਰੂਰੀ ਹੈ, ਬੀਜ ਵਧੀਆ, ਰੁੱਤ ਵਧੀਆ, ਧਰਤੀ ਵਧੀਆ। ਕਈ ਵਾਰੀ ਬੀਜ ਵਧੀਆ ਹੁੰਦਾ ਹੈ, ਰੁੱਤ ਸਹੀ ਨਹੀਂ ਹੁੰਦੀ। ਕਈ ਵਾਰੀ ਰੁੱਤ ਵੀ ਸਹੀ ਹੁੰਦੀ ਹੈ, ਬੀਜ ਵੀ ਸਹੀ ਹੁੰਦਾ ਹੈ, ਧਰਤੀ ਸਹੀ ਨਹੀਂ ਹੁੰਦੀ। ਧਰਤੀ ਦਾ ਅਰਥ ਇਲਾਕਾ, ਇਕੱਠ, ਸੰਗਤ। ਜਦੋਂ ਅਸੀਂ ਵੇਖਦੇ ਹਾਂ ਪ੍ਰਿਥੀ ਚੰਦ ਦੇ ਕੋਲ ਬੀਜ ਤਾਂ ਬਹੁਤ ਵਧੀਆ ਹੈ, ਪ੍ਰਿਥੀ ਚੰਦ ਦੇ ਕੋਲ ਰੁੱਤ ਵੀ ਬੜੀ ਕਮਾਲ ਦੀ ਹੈ, ਪਰ ਧਰਤੀ ਚੰਗੀ ਨਹੀਂ, ਧਰਤੀ ਦਾ ਮਿਨਿਮ ਚੁਗਰਦਾ ਚੰਗਾ ਨਹੀਂ। ਘਰ ਪੜ੍ਹਨ ਵਾਲੇ ਲੋਕ ਬੜੇ ਬੈਠੇ ਨੇ ਜਿਹੜੇ ਉਹਦੇ ਅੰਦਰ ਉਹ ਬੀਜ ਉੱਗਣ ਨਹੀਂ ਦਿੰਦੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਬੀਜ ਵੀ ਕਮਾਲ ਦਾ ਸੀ, ਰੁੱਤ ਵੀ ਕਮਾਲ ਦੀ ਸੀ, ਤੇ ਧਰਤੀ ਐਡੀ ਕਮਾਲ ਦੀ ਕਿ ਨਾਨਾ ਗੁਰੂ ਅਮਰਦਾਸ ਜੀ ਦੇ ਕੋਲ ਬੈਠ ਕੇ 11 ਸਾਲ ਦੀ ਉਮਰ ਵਿੱਚ ਜਿਹੜਾ ਉਹਨਾਂ ਨੇ ਆਪਣੇ ਜੀਵਨ 'ਚ ਗੁਣ ਪੈਦਾ ਕੀਤਾ। ਭੱਟ ਸਾਹਿਬਾਨਾਂ ਨੇ ਆਪਣੀ ਰਸਨਾ ਤੋਂ ਕਿਹਾ, ਤੈ ਜਨਮਤ ਗੁਰਮਤ ਬ੍ਰਹਮ ਪਛਾਣਿਓ, ਕਿ ਗੁਰੂ ਅਰਜਨ ਸਾਹਿਬ ਤੁਹਾਡੇ ਕੋਲ ਬੀਜ ਵੀ ਕਮਾਲ ਦਾ, ਤੁਹਾਡੇ ਕੋਲ ਧਰਤੀ ਵੀ ਕਮਾਲ ਦੀ, ਤੇ ਤੁਹਾਡੇ ਕੋਲ ਰੁੱਤ ਵੀ ਕਮਾਲ ਦੀ। ਜੇ ਤਿੰਨੇ ਚੀਜ਼ਾਂ ਇਕੱਠੀਆਂ ਹੋ ਜਾਣ ਤੇ ਭਾਗਾਂ ਵਾਲੇ ਗੁਰਸਿੱਖੋ ਬੀਜ ਉੱਗੇਗਾ, ਉੱਗੇਗਾ, ਸਾਡੇ ਘਰ ਵਿੱਚ ਮਾਲਾਮਾਲ ਹੋਏਗੀ ਹੋਏਗੀ, ਘਰ ਵਿੱਚੋਂ ਦੁੱਖ ਦਲਿੱਦਰ ਚਿੰਤਾਵਾਂ ਏਦਾਂ ਅਲੋਪ ਹੋ ਜਾਣਗੀਆਂ। ਜਿਵੇਂ ਰਾਤ ਪੈਂਦੀ ਹੈ, ਕਿੰਨੇ ਦੀਵੇ ਲਾਈਟਾਂ ਬਾਲਣੀਆਂ ਪੈਂਦੀਆਂ, ਪਰ ਸਾਰੇ ਥਾਂ ਤੇ ਰੋਸ਼ਨੀ ਨਹੀਂ ਕਰ ਪਾਉਂਦੇ। ਜਿੱਥੇ ਜਿੱਥੇ ਦੀਵਾ ਲਾਈਟ ਜਗਦਾ ਹੋਵੇ ਉੱਥੇ ਰੋਸ਼ਨੀ ਹੁੰਦੀ ਹੈ, ਪਰ ਜਦੋਂ ਇਹ ਸੂਰਜ ਚੜ੍ਹਦਾ, ਸੂਰਜ ਉਦੇ ਹੁੰਦਾ, ਸਾਰੀਆਂ ਲਾਈਟਾਂ ਮੱਧਮ ਪੈ ਜਾਂਦੀਆਂ, ਇਹਨਾਂ ਲਾਈਟਾਂ ਦੀ ਕੋਈ ਲੋੜ ਨਹੀਂ ਰਹਿੰਦੀ। ਸੂਰਜ ਕਹਿੰਦਾ ਬੰਦ ਕਰ ਦਿਓ ਲਾਈਟਾਂ, ਹੁਣ ਮੈਂ ਇਕੱਲਾ ਹੀ ਸਾਰਿਆਂ ਨੂੰ ਰੋਸ਼ਨੀ ਦੇ ਸਕਦਾ। ਗੁਰੂ ਗ੍ਰੰਥ ਸਾਹਿਬ ਦਾ ਗਿਆਨ, ਗੁਰੂ ਗ੍ਰੰਥ ਸਾਹਿਬ ਦੀ ਉੱਤਮ ਵਿਚਾਰ, ਤਾਂ ਹੀ ਤਾਂ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਸੂਰਜ ਲਫ਼ਜ਼ ਦੀ ਵਰਤੋਂ ਕੀਤੀ ਸੀ ਕਿ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ, ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛੱਪ, ਅੰਧੇਰ ਭੁਲੋਆ। ਕਿਉਂਕਿ ਜਦੋਂ ਸੂਰਜ ਛਿਪਦਾ ਹੈ, ਭਾਵੇਂ ਜਿੰਨੇ ਮਰਜ਼ੀ ਸਾਧਨ ਅਪਣਾਏ ਜਾਣ, ਸੂਰਜ ਦੀ ਥਾਂ ਨਹੀਂ ਲੈ ਸਕਦੇ। ਪਰ ਜਦੋਂ ਸੂਰਜ ਉਦੇ ਹੁੰਦਾ ਹੈ, ਸੂਰਜ ਇੱਕ ਵਾਰ ਉਦੇ ਹੁੰਦਿਆਂ ਸਾਰ ਕਹਿੰਦਾ ਬੰਦ ਕਰ ਦਿਓ ਲਾਈਟਾਂ, ਹੁਣ ਇਹਨਾਂ ਲਾਈਟਾਂ ਦੀ ਮੇਰੇ ਹੁੰਦਿਆਂ ਕੋਈ ਜ਼ਰੂਰਤ ਨਹੀਂ ਹੈ। ਭਾਗਾਂ ਵਾਲੇ ਗੁਰਸਿੱਖੋ, ਜਦੋਂ ਗੁਰੂ ਦਾ ਗਿਆਨ ਮਨੁੱਖ ਦੀ ਸੁਰਤ ਵਿੱਚ ਵਸ ਜਾਏ, ਇਹੋ ਗੱਲ ਹੀ ਆਸਾ ਕੀ ਵਾਰ ਦੇ ਸਲੋਕ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਹੀ ਹੈ। ਕਹਿਣਗੇ ਜੇ ਇੱਕ ਹੋਏ ਤਾਂ ਉੱਗਵੇ, ਰੁੱਤੀ ਹੂੰ ਰੁੱਤ ਹੋਏ। ਕਹਿਣ ਲੱਗੇ ਬੀਜ ਵੀ ਸਾਬਤ ਹੋਵੇ, ਰੁੱਤ ਵੀ ਫੁੱਬਵੀ ਹੋਵੇ, ਧਰਤੀ ਵੀ ਬੜੀ ਪਿਆਰ ਦੀ ਹੋਵੇ। ਕਹਿਣ ਲੱਗੇ ਜੇ ਇੱਕ ਹੋਏ ਤਾਂ ਉੱਗਵੇ, ਰੁੱਤੀ ਹੂੰ ਰੁੱਤ ਹੋਏ, ਨਾਨਕ ਪਾਹੇ ਬਾਹਰਾ ਕੋਰਾ ਰੰਗ ਨਾ ਸੋਏ। ਜਦੋਂ ਕੱਪੜੇ ਨੂੰ ਰੰਗ ਕਰੀਦਾ ਹੈ ਨਾ, ਉਹਨੂੰ ਪਹਿਲਾਂ ਪਾਹ ਲਾਉਣੀ ਪੈਂਦੀ ਹੈ। ਕੋਰੇ ਕੱਪੜੇ ਨੂੰ ਕਦੀ ਰੰਗ ਨਹੀਂ ਚੜ੍ਹਦਾ। ਸਾਡੇ ਕੱਪੜੇ ਰੰਗੇ ਤੇ ਜ਼ਰੂਰ ਹੋਏ ਨੇ, ਪਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਰੰਗੇ ਗਲਤ ਤਰੀਕੇ ਨਾਲ ਹੋਏ ਨੇ। ਮਹਾਰਾਜ ਕਿਹੜੇ ਤਰੀਕੇ ਨਾਲ? ਸਾਹਿਬ ਜੀ ਕਹਿੰਦੇ ਨੇ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਇਸ ਤਨ ਨੂੰ, ਤਨ ਵਿੱਚ ਵਸਦੇ ਮਨ ਨੂੰ ਮਾਇਆ ਦੀ ਪਾਹ ਲੱਗੀ ਹੋਈ ਹੈ, ਲੋਭ ਨਾਲ ਰੰਗਿਆ ਹੋਇਆ। ਰੰਗੇ ਤਾਂ ਸਾਰਿਆਂ ਦੇ ਹੋਏ ਨੇ, ਪਰ ਰੰਗੇ ਗਲਤ ਰੰਗ ਨਾਲ ਹੋਏ ਨੇ। ਮਹਾਰਾਜ ਕਹਿੰਦੇ ਨੇ, ਜਿਸ ਕੱਪੜੇ ਨੂੰ, ਮਨ ਰੂਪੀ ਕੱਪੜੇ ਨੂੰ ਰੰਗਾਉਣਾ ਚਾਹੁੰਦਾ ਹੈ, ਇੱਕ ਤਰੀਕਾ ਅਪਣਾ, ਨਾਨਕ ਪਾਹੇ ਬਾਹਰਾ ਕੋਰਾ ਰੰਗ ਨਾ ਸੋਏ। ਮਹਾਰਾਜ ਫਿਰ ਰੰਗੀਏ ਕਿਵੇਂ? ਕਹਿੰਦੇ ਭੈ ਵਿੱਚ ਖੁੰਭ ਚੜਾਈ ਹੈ, ਭੈ
ਭੈ ਦਾ ਅਰਥ ਹੈ ਡਰ। ਵਾਹਿਗੁਰੂ ਅਕਾਲ ਪੁਰਖ ਦਾ ਨਿਰਮਲ ਭਾਉ ਸਾਡੀ ਸੁਰਤ ਵਿੱਚ, ਸਾਡੇ ਦਿਮਾਗ ਵਿੱਚ ਵਸ ਜਾਏ। ਸਾਹਿਬ ਜੀ ਕਹਿੰਦੇ ਨੇ ਜਦੋਂ ਇਹ ਨਿਰਮਲ ਭਾਉ ਸਾਡੇ ਜੀਵਨ ਚ ਵਸ ਜਾਏਗਾ, ਭੈ ਵਿੱਚ ਖੁੰਭ ਚੜਾਈ ਹੈ, ਉਸ ਮਾਲਕ ਦੇ ਨਿਰਮਲ ਭਾਉ ਨੂੰ ਜੀਵਨ ਚ ਵਸਾਉਣਾ, ਇਹ ਖੁੰਭ ਚੜਨਾ ਹੋਵੇ। ਸ਼ਰਮ ਪਾ, ਸ਼ਰਮ ਦਾ ਅਰਥ ਹੈ ਉੱਦਮ, ਜੀਵਨ ਦੇ ਵਿੱਚ ਉੱਦਮ ਲਿਆਉਣਾ ਚੰਗੀਆਂ। ਵੈਸੇ ਜਿੰਨਾ ਉੱਦਮ ਅਸੀਂ ਆਪਣੇ ਕਾਰੋਬਾਰ, ਆਪਣੇ ਬਿਜ਼ਨਸ, ਆਪਣੇ ਵਪਾਰਕ ਧੰਦਿਆਂ ਬਾਰੇ ਕਰਦੇ ਹਾਂ, ਕਾਸ਼ ਕਿਤੇ ਇਹ ਉੱਦਮ ਸੱਚ ਦੇ ਗੁਣ ਧਾਰਨ ਕਰਨ ਬਾਰੇ ਸਾਡੇ ਜੀਵਨ ਚ ਆ ਜਾਏ। ਵੈਸੇ ਹੁੰਦਾ ਇਸ ਤੋਂ ਉਲਟ ਹੈ ਕਿ ਮਨੁੱਖ ਕਦੀ ਵੇਖਣਾ, ਭੈਣ ਭਰਾ ਸਕੂਲੇ ਪੜ੍ਹਦੇ ਹੋਣ, ਭੈਣ ਬਹੁਤ ਵਧੀਆ ਪੜ੍ਹਾਈ ਚ ਅੱਗੇ ਹੋਵੇ, ਭਰਾ ਪਿੱਛੇ ਹੋਵੇ, ਕਦੀ ਅਸੀਂ ਐਸਾ ਨਹੀਂ ਕਹਿੰਦੇ ਕਿ ਜਿਹੜਾ ਸਾਡੀ ਬੇਟੀ ਅੱਗੇ ਜਾ ਰਹੀ ਹੈ, ਬੇਟਾ ਪਿੱਛੇ ਜਾ ਰਿਹਾ ਹੈ, ਤੇ ਇਸ ਬੇਟੀ ਦੀ ਸਾਰੀ ਪੜ੍ਹਾਈ, ਬੇਟੀ ਤੂੰ ਇਕੱਲੀ ਪੜ੍ਹੀ ਜਾ, ਤੇਰੀ ਪੜ੍ਹਾਈ ਦਾ ਫਲ ਜਾਂ ਤੇਰੀ ਪੜ੍ਹਾਈ ਜਿਹੜੀ ਹੈ ਉਹ ਤੇਰੇ ਭਰਾ ਤੇ ਵੀ ਅਸਰ ਕਰੇਗੀ। ਕਿਉਂਕਿ ਪਤਾ ਹੈ ਜਿਹੜਾ ਜਿਹੜਾ ਵਿਅਕਤੀ, ਜਿਹੜਾ ਜਿਹੜਾ ਬੱਚਾ ਖੁਦ ਪੜ੍ਹੇਗਾ, ਉਸੇ ਉਸੇ ਨੂੰ ਉਸ ਪੜ੍ਹਾਈ ਦਾ ਲਾਭ ਹੋਏਗਾ। ਪਾਗਾਂ ਵਾਲੇ ਉਹ ਧਰਮ ਵਿੱਚ, ਇਸ ਤੋਂ ਅਸੀਂ ਉਲਟ ਸੋਚਦੇ ਹਾਂ ਵੀ ਕੋਈ ਗੱਲ ਨਹੀਂ, ਜੇ ਇੱਕ ਨੇ ਗਿਆਨ ਲੈ ਲਿਆ ਉਹਦਾ ਦੂਜੇ ਨੂੰ ਵੀ ਲਾਭ ਹੋ ਜਾਣਾ। ਐਸਾ ਕਦੀ ਨਹੀਂ ਹੁੰਦਾ। ਜੇ ਇਸ ਤਰ੍ਹਾਂ ਹੁੰਦਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਜਿੰਨਾ ਗਿਆਨ ਸੀ ਸ੍ਰੀ ਚੰਦ ਨੇ ਜ਼ਰੂਰ ਲੈ ਲੈਣਾ ਸੀ, ਸ੍ਰੀ ਚੰਦ ਨੂੰ ਆਪਣੀ ਕਮਾਈ ਕਰਨੀ ਪੈਣੀ ਸੀ। ਜੇ ਇੱਦਾਂ ਹੁੰਦਾ ਤੇ ਗੁਰੂ ਅੰਗਦ ਸਾਹਿਬ ਜੀ ਦੇ ਕੋਲ ਜੋ ਆਗਾਮੀ ਗਿਆਨ ਸੀ, ਜੋ ਅਥਾਹ ਗਿਆਨ ਸੀ, ਉਹਨਾਂ ਦੇ ਪੁੱਤਰਾਂ ਦਾਤੂ ਤੇ ਦਾਸੂ ਨੇ ਜ਼ਰੂਰ ਲੈ ਲੈਣਾ ਸੀ। ਕਮਾਉਣਾ ਪੈਣਾ ਹੈ ਆਪਣੇ ਆਪ। ਜ਼ਮੀਨ ਜਾਇਦਾਦ, ਸੰਸਾਰ ਦੀ ਦੌਲਤ ਕਈ ਵਾਰੀ ਪਿਤਾ ਕਮਾ ਲਵੇ, ਪੁੱਤਰ ਨੂੰ ਬਿਨਾਂ ਮਿਹਨਤ ਤੋਂ ਪ੍ਰਾਪਤ ਹੋ ਜਾਂਦੀ ਹੈ। ਪਰ ਧਰਮ ਦੀ ਵਿਦਿਆ ਕਿਹੋ ਜਿਹੀ ਹੈ, ਜੇ ਪਿਤਾ ਨੇ ਮਿਹਨਤ ਕੀਤੀ ਹੈ, ਪੁੱਤਰ ਮਿਹਨਤ ਕਰੇਗਾ ਤੇ ਪ੍ਰਾਪਤ ਕਰ ਸਕੇਗਾ, ਬਿਨਾਂ ਮਿਹਨਤ ਤੋਂ ਪਿਤਾ ਵਾਲੀ ਦੌਲਤ ਧਰਮ ਵਿੱਚ ਪ੍ਰਾਪਤ ਨਹੀਂ ਕਰ ਸਕਦਾ। ਜੇ ਇੱਦਾਂ ਹੁੰਦੀ ਤਾਂ ਗੁਰੂ ਅਮਰਦਾਸ ਜੀ ਦੀ ਕੀਤੀ ਹੋਈ ਮਿਹਨਤ ਮੋੜ ਪ੍ਰਾਪਤ ਕਰ ਸਕਦਾ ਸੀ। ਜੇ ਇੱਦਾਂ ਹੁੰਦਾ ਤੇ ਗੁਰੂ ਰਾਮਦਾਸ ਜੀ ਦੀ ਕੀਤੀ ਹੋਈ ਮਿਹਨਤ ਪ੍ਰਿਥੀ ਚੰਦ ਪ੍ਰਾਪਤ ਕਰ ਸਕਦਾ ਸੀ। ਪਾਗਾਂ ਵਾਲਿਓ, ਐਸਾ ਨਹੀਂ, ਪਰ ਐਸਾ ਹੋ ਰਿਹਾ ਅੱਜ ਸਾਡੇ ਸਮਾਜ ਵਿੱਚ ਕਿ ਸ਼ਾਇਦ ਦੂਜੇ ਦੀ ਕੀਤੀ ਮਿਹਨਤ ਸਾਡੇ ਸੁਰਤ ਵਿੱਚ ਜਾਂ ਸਾਡੇ ਜੀਵਨ ਦਾ ਅੰਗ ਬਣ ਸਕੇ। ਇਹ ਕਮਾਉਣੀ ਪਵੇਗੀ, ਆਪ ਗੁਣ ਧਾਰਨ ਕਰਨੇ ਪੈਣਗੇ। ਇਹੋ ਗੱਲ ਹੀ ਮਾਲਕ ਨੇ ਅੱਜ ਦੇ ਪਾਵਨ ਸਲੋਕ ਵਿੱਚ ਕਹੀ ਹੈ, ਭੈ ਵਿੱਚ ਖੁੰਭ ਚੜਾਈ ਹੈ, ਸ਼ਰਮ ਪਾ, ਸ਼ਰਮ ਦਾ ਅਰਥ ਹੈ ਉੱਦਮ। ਜੇ ਜੀਵਨ ਚ ਉੱਦਮ ਆ ਜਾਏ, ਇਹ ਪਾ ਲਾਉਣੀ ਹੋਵੇ, ਨਾਨਕ ਭਗਤੀ ਜੇ ਰੱਪੈ, ਇੱਦਾਂ ਜੇ ਕਿਤੇ ਸਾਡਾ ਮਨ ਭਗਤੀ ਵਿੱਚ ਰੰਗਿਆ ਗਿਆ, ਕੂੜੈ ਸੋਏ ਨਾ ਕੋਏ, ਫਿਰ ਸਾਡੇ ਹਿਰਦੇ ਤੱਕ, ਸਾਡੀ ਸੁਰਤ ਤੱਕ ਝੂਠ ਦੀ ਸੋਏ, ਸੱਸੇ ਨੂੰ ਹੋੜਾ, ਈੜੀ ਨੂੰ ਸਿਹਾਰੀ, ਜਿਹਦਾ ਅਰਥ ਹੈ ਖਬਰ, ਭਾਵ ਝੂਠ ਦੀ ਖਬਰ ਸਾਡੀ ਸੁਰਤ ਤੱਕ, ਸਾਡੇ ਦਿਮਾਗ ਤੱਕ ਕਦੀ ਵੀ ਨਹੀਂ ਪਹੁੰਚੇਗੀ, ਜੇ ਸਾਨੂੰ ਇਹ ਗੁਣ ਆਪਣੇ ਜੀਵਨ ਦੇ ਵਿੱਚ ਧਾਰਨ ਕਰਨੇ ਆ ਗਏ। ਕਿਉਂਕਿ ਮਾਲਕ ਨੇ ਇੱਕ ਦੀ ਗੱਲ ਕਹੀ ਹੈ, ਜੇ ਇੱਕ ਹੋਏ ਤਾਂ ਉਗਵੈ ਰੁੱਤੀ ਹੂਰਤ ਹੋਏ। ਤੇ ਅੱਜ ਦੇ ਪਾਵਨ ਪਵਿੱਤਰ ਸ਼ਬਦ ਵਿੱਚ ਮਾਲਕ ਨੇ ਇਹ ਸਿਧਾਂਤ ਪ੍ਰਗਟ ਕੀਤਾ ਹੈ, ਇੱਕ ਰੱਬ ਹੈ, ਉਸ ਇੱਕ ਰੱਬ ਨੂੰ ਜੇ ਮਨ ਗਾਵੇ, ਮਨ ਵਿੱਚ ਵਸ ਜਾਏ, ਗਾ ਤਾਂ ਸਾਰੀ ਕਾਇਨਾਤ ਰਹੀ ਹੈ, ਸਮੁੱਚਾ ਸੰਸਾਰ ਉਸ ਨੂੰ ਗਾ ਰਿਹਾ, ਪਰ ਵਸ ਕਿਉਂ ਨਹੀਂ ਰਿਹਾ? ਕਿਉਂਕਿ ਜ਼ੁਬਾਨ ਤੋਂ ਗਾ ਰਿਹਾ ਹੈ, ਸੁਰਤ ਕਰਕੇ ਤੇ ਦਿਮਾਗ ਕਰਕੇ ਨਹੀਂ ਗਾਇਆ ਜਾ ਰਿਹਾ। ਮਾਲਕ ਜੀ ਨੇ ਅੱਜ ਦੇ ਪਾਵਨ ਪਵਿੱਤਰ ਸ਼ਬਦ ਵਿੱਚ ਵਿਚਾਰ ਬਖਸ਼ਿਸ਼ ਕੀਤੇ ਨੇ, ਏਕ ਸਿਮਰ, ਇੱਕ ਨੂੰ ਸਿਮਰ, ਪਰ ਕਿਵੇਂ? ਮਨ ਮਾਹੀ, ਆਪਣੇ ਮਨ ਵਿੱਚੋਂ, ਆਪਣੀ ਸੁਰਤ ਵਿੱਚੋਂ, ਆਪਣੇ ਦਿਮਾਗ ਵਿੱਚੋਂ, ਸੁਰਤ ਵਿੱਚ ਇਸ ਗਿਆਨ ਨੂੰ ਵਸਾ, ਫਿਰ ਲਾਭ ਹੋਏਗਾ। ਸਾਹਿਬ ਜੀ ਕਹਿੰਦੇ ਹਨ, ਨਾਮ ਧਿਆਵੋ ਹਿਰਦੈ ਵਸਾਵੋ, ਤਿਸ ਬਿਨਾ ਕੋ ਨਾਹੀ, ਹੇ ਭਲੇ ਇਨਸਾਨ। ਇੱਦਾਂ ਕੀ ਹੋਏਗਾ? ਆਪਣੇ ਹਿਰਦੇ ਵਿੱਚ ਇਸ ਸੱਚ ਦੇ ਗੁਣ ਨੂੰ ਵਸਾ। ਜੇ ਤੈਨੂੰ ਸੱਚੇ ਦੇ ਗੁਣ ਵਸਾਉਣੇ ਆ ਗਏ, ਕਹਿਣਗੇ ਹਿਰਦੇ 'ਚ ਵਸਾਉਣ ਦੀ ਜਾਂਚ ਆ ਗਈ, ਤੇ ਫਿਰ ਤੇਰੇ ਅੰਦਰ ਖਿਆਲ ਪੈਦਾ ਹੋਏਗਾ ਕਿ ਉਸ ਤੋਂ ਬਿਨਾਂ ਮੇਰਾ ਕੋਈ ਹੋਰ ਓਟ ਆਸਰਾ ਨਹੀਂ। ਮੈਂ ਕਿਸੇ ਹੋਰ ਦਾ ਓਟ ਆਸਰਾ ਆਪਣੇ ਜੀਵਨ ਵਿੱਚ ਨਹੀਂ ਤੱਕਣਾ, ਕੇਵਲ ਸੱਚ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਹੈ। ਜੇ ਇਹ ਗੁਣ ਆਪਾਂ ਨੂੰ ਵਸਾਉਣੇ ਆ ਜਾਣ, ਕਿਉਂਕਿ ਸੰਸਾਰ ਤੇ ਮਨੁੱਖ ਦਾਵਾ ਤੇ ਉਹ ਕਰਦਾ ਕਿ ਮੈਂ ਇੱਕ ਦੇ ਗੁਣ ਗਾ ਰਿਹਾ ਹਾਂ, ਪਰ ਜੇ ਇਹ ਗੁਣ ਗਾਉਂਦਿਆਂ ਗਾਉਂਦਿਆਂ ਇੱਕ ਦੀ ਵਿਚਾਰ ਜੀਵਨ ਚ ਵਸ ਜਾਏ, ਫਿਰ ਲਾਭ ਵੀ ਹੋਏਗਾ। ਫਿਰ ਬੇਨਤੀ ਕਰ ਦੇਵਾਂ, ਜਿਹੜੀ ਵੀ ਬਾਣੀ, ਜਿਹੜਾ ਵੀ ਸ਼ਬਦ ਜਾਂ ਜਿਹੜੀ ਵੀ ਵਾਰ ਆਰੰਭ ਹੁੰਦੀ ਹੈ, ਸਭ ਤੋਂ ਪਹਿਲਾਂ ਮਾਲਕ ਏਕੋ ਓੰਕਾਰ ਦੀ ਵਰਤੋਂ ਕਰਦੇ ਨੇ। ਇਸ ਵਾਸਤੇ ਸਾਡੇ ਸੁਰਤ ਵਿੱਚ ਵਸ ਜਾਏ ਕਿ ਜਿਹੜੀ ਵੀ ਗੱਲ ਹੋ ਰਹੀ ਇੱਕ ਦੀ ਹੋ ਰਹੀ ਹੈ। ਜੇ ਇੱਕ ਦੀ ਵਿਚਾਰ ਸਾਡੇ ਜੀਵਨ ਚ ਵਸ ਜਾਏ, ਇੱਕ ਦਾ ਗੁਣ ਆ ਜਾਏ ਕਿ ਮੈਂ ਵੀ ਇੱਕ ਹੋਣਾ ਹਾਂ, ਜੇ ਇੱਕ ਮੈਂ ਹੋ ਗਿਆ ਤੇ ਫਿਰ ਸੰਸਾਰ ਤੋਂ ਈਰਖਾ, ਵੈਰ, ਵਿਰੋਧ, ਨਿੰਦਿਆ, ਚੁਗਲੀ, ਵਿਵਿਚਾਰ ਆਪਣੇ ਆਪ ਸਮਾਜ ਵਿੱਚੋਂ ਅਲੋਪ ਹੋ ਜਾਣਗੇ। ਸਾਹਿਬ ਜੀ ਕਹਿੰਦੇ ਨੇ, ਪ੍ਰਭ ਸ਼ਰਨੀ ਆਈ ਹੈ,
प्रभु की शरण भाव गुरु के शब्द को हिरदे विच धारण करना सर्ब फल पाईया है, तेनू संसार के सारे फल प्राप्त हो जाएंगे। सारे फल प्राप्त होने का अर्थ की है, भाव तेरे मन विचों जिहड़ियां वासनावां उठदियां जो गलत गलत चीजां की मंग हुंदी है यह तमाम मंगा मुक जाएगियां, तेरी सुरत विच एक सच की विचार वस जाएगी, ते फिर इहदा लाभ की होएगा सगले दुख जाही। जिहड़े तेनू दुख दुखी करते हैं, जिहड़े विकार तेनू सताते हैं, तेनू एक थां ते टिकण नहीं दिंदे, यह सारिया बुराइयां जीवन चों अलोप हो जाएगियां। तू एक नाल जुड़ जाएगा एक दी विचार, हुण जे मनुख एक हो जाए संसार दीआं लड़ाइयां ही मुक जाणगीआं। हुण भागां वाले उह साहिब बाणी विच बार बार कहिंदे ने साहिब मेरा एको है भाई एको है। भगत साहिबान गुरु अमरदास पातशाह जी दे प्रथाए एक सवैया उचारण करदे हन जिहदे विच एक दी परिभाषा बयान करदे हन कि गुरु अमरदास पातशाह जी जिस वक्त तुसीं तीर्थ स्थानां ते इशनान करदे रहे हो सकदा है तुहाडी सोच विच एक ना होवे, पर अज तुहाडे अंदर एक है। तुसीं पढ़िया भी एक नूं विचारिया भी एक नूं, तैं पढ़े हो एक, मन धरे हो एक, घर एक पछाणे हो, तुसीं पढ़िया भी एक नूं, मन विच धरिया भी एक नूं, तुसीं पहचान भी एक दी कीती। जे इदां सानूं भी एक दी पहचान करनी आ जाए, साडे अज भागां वाले मनदार बने हुए ने, साडे मन एक नहीं हन। जे मन एक हो जाए इहदे विच चंगीआं विचारां वस पैणगीआं, चंगा सिद्धांत चंगी सोच जे परिवारां च एकता आ जाए। अज सानूं सांझे परिवार बहुत घट मिलदे हन, कदी तवारीख दे पन्ने पढ़ के वेखो गुरु साहिब जी ने जिहड़ा एक दी लड़ी विच मनुखता नूं परोया सी, एक भरा दूजे तों अपनी जान वरदा सी। सत्कारयोग बाबा बोता सिंह ते बाबा गरजा सिंह इन्हां दे इस जीवन तों की सिख्या मिलदी है, दोवें जाणिआं ने एक मां दी कुख तों जन्म नहीं लिया, दोवें जाणे एक पिंड दे रहण वाले नहीं, दोवां जाणिआं ने एक परिवार विच खाधा पीता नहीं, पर गुरु दे कोलों मत लै के जिस वक्त जंग करन दा वक्त आया दोवां जाणिआं ने पिठां नाल पिठां जोड़ लिया। अज भी डिस्ट्रिक्ट तरन तारण दे विच नूर दी सरां तों परले बन्ने छोटा जिहा उह गुरुद्वारा बनिया होया इतिहासक, सत्कारयोग बाबा बोता सिंह ते बाबा गरजा सिंह दा, जिहड़े दोवें जाणे मिसाल कायम कर गए कि जे गुरु की मत आ जाए भरा ना भरा पिठ जोड़ लवे, दुश्मन कभी भी पिठ ते वार नहीं कर सकता। कमाल की गल ऐसी गुरु नानक साहब ऐसी आ जी पंगत की गल करते हैं, संगत की गल करते हैं, सरोवर जां बौली च इशनान की गल करते हैं, इहदा अर्थ सी असी एक हो सकीए, साडे चो वहम भरम जात पात यह सारिया चीजा खत्म हो जाण, असी अंदरों बाहरों एक हो जाइए। जे अंदरों बाहरों एक हो जावांगे संसार दियां तमाम बुराइयां साडे जीवन चों अलोप हो जाणगियां। साहिब जी ने इत्थे जो बख्शिश कीती है इहो ही है, एक नूं याद कर, एक दे गुण अपने जीवन च धारण कर। साहिब जी अखीरले बंद विच कहिंदे ने जीवन को दाता, जिहड़ा जीवां नूं दाता, जीवां नूं जीवन देण वाला दाता है। संसार ते दाते ते बहुत होणगे, जिहड़े किसे नूं थोड़े दिन पदार्थ दे सकदे ने, थोड़े दिन किसी दियां लोड़ां पूरियां कर सकते हैं, पर समा पा के उन्हां कोल हो सकदा अपने कोलों मुक जाए, पर वो परमात्मा अकाल पुरख ऐसा दाता है जिहड़ा समुची मानवता नूं जीवन बख्शिश करदा है। जीवन को दाता पुरख व्यापक, विधाता विधाता दा अर्थ है सिरजणहार, जिन्हें समुची कायनात नूं पैदा किया होया। नानक घट घट आही, आही दा अर्थ है कहणगे जी एक ना जुड़ जाएगा जिहड़ा सारे जीवां नूं जीवन देण वाला है, व्यापक है, पैदा करन वाला है, वह मालक तेनू सारियां दे हिरदियां चों दिस पवेगा। ते भागां वाले जिद्दन सारियां च ही रब दिस पवे संसार तों बुराइयां मुक जाणगियां, कोई भी किसे नाल धोखा धड़ी विचार नहीं करेगा। सारियां नूं अपना परिवार मनुख धोखा उदों करदा है जदों उहदे ब्रेन विच दिमाग च गल बैठदी है कि आह जिहड़ी चार दीवारी है इहदे अंदर रहण वाला परिवार मेरा, बाकी परिवार मेरा नहीं। फिर उस परिवार नूं पालण लई वह गलत तरीके भी अपनाउंदा है, दूजियां दे बच्चियां दे मूंह चों खोह के अपने बच्चियां नूं पालदा है, क्योंकि दूजियां दे बच्चियां च रब नहीं दिसिया। जिदन एक रब दिस पिया, पाठ दा अर्थ ही कई बार कहा जाता फलाना बंदा इन्ना पाठ करता इन्नी कमाई करता, कमाई दा अर्थ उहदे जीवन चों दिस पवे कि वह ईरखा वैर विरोध विचार तों उपर उठ गया, फिर समझ लो जो पढ़िया है वह जीवन च वस गया। गुर कै शब्द मन बेदिया इन बिद वसिया, मन आए गुरु के शब्द नाल मन विज जाए, गुरु की विचार हिरदे च वस जाए, यो साडा मकसद है। सतगुरु जी के ज्ञान नूं पढ़न दा,
ਸੁਣਦਾ ਤੇ ਵਿਚਾਰਨ ਦਾ ਭਾਗਾਂ ਵਾਲਿਓ ਸਮਾਂ ਸਮਾਪਤ ਹੈ। ਗੁਰੂ ਦੀ ਬਖਸ਼ਿਸ਼, ਗੁਰੂ ਦੀ ਵਿਚਾਰ ਸਾਡੀ ਜ਼ਿੰਦਗੀ ਦਾ ਆਧਾਰ ਬਣ ਸਕੇ, ਗੁਰੂ ਦੀ ਸੋਚ ਤੇ ਪਹਿਰਾ ਦੇ ਸਕੀਏ ਤੇ ਗੁਰੂ ਦਾ ਗਿਆਨ ਸਾਡੀ ਸੁਰਤ ਦੇ ਵਿੱਚ ਵੱਧ ਸਕੇ, ਇਹ ਅਰਦਾਸ ਸਤਿਗੁਰ ਦੇ ਚਰਨਾਂ ਵਿੱਚ ਸਾਨੂੰ ਸਾਰਿਆਂ ਨੂੰ ਕਰਨ ਦੀ ਲੋੜ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਫੁੱਲਾਂ ਮੇਰੀਆਂ, ਬਚਨ ਸਤਿਗੁਰ ਦੇ ਜਾਣ ਕੇ ਹਿਰਦੇ ਵਿੱਚ ਵਸਾਉਣਾ, ਗੱਜ ਕੇ ਦਿਓ ਸੀਸ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ, ਵਾਹਿਗੁਰੂ ਜੀ ਕੀ ਫਤਿਹ, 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 ਵਾਹਿਗੁਰੂ।